माता जी उठो, देखो कौन आया है। कौन आया है? माता जी, मैं तुहाड़ा पुत्र बालकनाथ। बालकनाथ? मेरा जोगी बालकनाथ? मेरा पुत्र बालकनाथ? मेरा जोगी बालकनाथ? मेरा पुत्र बालकनाथ? हाँ माता जी, तुहाड़ा पुत्र बालकनाथ। वे पुत्रा, तू किथे चला गया सी? इस बुढ़ी मां नूं इकल्या छड़ के? किते भी ता नहीं, तुहाड़े कोल ही सां। देख बालकनाथ, मैं तेनू किते नहीं जान देंगी, कदे भी नहीं जान देंगी। ठीक है ठीक है, मेरिये भोलिए माए, हुण मैं कदे नहीं जावांगा, पर आ तुसी अपना की हाल बना लिया है। बेटा, तेरे बिना मैं जी नहीं सकती, तेरे बिना मेरा इस दुनिया विच होर है ही कौन, मैं केदे आसरे जियां। माता जी, ए दुनिया ता एक मेला है, इत्थे एक आउंदा है ते एक जांदा है, बस इसे तरह सदियां तो चलिया आ रहा है। मैं कुछ समझी नहीं। माता जी, ए ता मेरे शिव भोले दी लीला है, ओ दिया ओ ही जाने। बस मैनू कुछ नहीं पता, हुण तू मेरे आखरी साह तक मेरे कोल ही रहेगा, समझिया? भोलिए माए, तू की जाने मैं तेनू किन्नी वारी मिलिया ते किन्नी वारी छड़िया, अपना ता पिछले जन्मा दा साथ है। पिछले जन्मा दा? मैनू ता जोगिया तेरी समझ नहीं आउंदी, 12 साल तू मेरे को रहे, पर मैं तेनू पहचान नहीं सकी, तू कौन है, की है ते कित्थों आया है? माता जी, लो फिर अज मैं तुहानू दस ही दिना, मैं कौन आ, कित्थों आया ते क्यों आया। ओम नमः शिवाय। भोलेनाथ पंडित जी। जय भोलेनाथ। पुजारी जी, मैं थोड़े नाल एक दिल दी गल करनी चाहता हाँ। हाँ हाँ ब्रह्मचारी, एक नहीं तू चार गल्ला कर ला। पुजारी जी, मैं सोचता हाँ मैं खुद आप चल के कैलाश पर्वत ते जावा ते तीन लोग दे मालिक भोलेनाथ दे दर्शन करके आवा। कैलाश पर्वत? ओ भलिया लोका, तेनू पता तू की कह रहे है? पुजारी जी, मैनू पता है कि मैं की कह रहा। ओए, तू किते पागल तो नहीं हो गया? हाँ मैं पागल ही हो गया हाँ। ओए, कैलाश पर्वत का रास्ता बहुत कठिन आ, उत्थे इंसान तक ही उड़दे हुए परिंदियां नू जाना भी बहुत मुश्किल आ। पुजारी जी, रास्ता किन्ना भी कठिन क्यों ना होवे, तुसी मैनू मार्ग समझाओ, मैं हर हाल विच जाना चाहुंदा हाँ। ब्रह्मचारी, ओ कैलाश पर्वत इत्थों बड़ी दूर आ, तेनों जान नूं बहुत समा लग जाना। पुजारी जी, कोई गल नहीं। अच्छा ले सुन, ओ पर्वत हमेशा बर्फ दे नाल ढकया रहिंदा है, बहुत उच्चा ते लंबा चौड़ा है कैलाश पर्वत, नाले उत्थे जान लई कोई रास्ता भी नहीं है, उंज भी जंगल ही जंगल आ, बहुत ही खतरनाक ते डरावना है, उत्थे ता कोई मर के ही जा सकदा है। अच्छा पुजारी जी, जे ए गल है फिर ता मैं जरूर जावांगा, जे मेरा प्यार सच्चा होया ते मैनू दर्शन भी हो जानगे, भोलेनाथ नू पौण वास्ते जे मरना भी पिया ता भी कोई घाटे वाला सौदा नहीं। बल्ले ओए, गल्लां ते बड़ियां बड़ियां करदा है। हाँ पुजारी जी, एक गल्ला नहीं, मेरी शर्दा, मेरी लगन ते मेरा दिली प्यार है, मेरा पूर्ण विश्वास है, ए शरीर रूपी मिट्टी ने
आखिर मिट्टी विच ही ता जाना है जे उस प्रभु दे राहे लग्या स्वास पूरे हो जान ते होर वधिया गल की हो सकदी है। चंगा ब्रह्मचारी जिमे तेरी मर्जी भोले शंकर तेरी रक्षा करन। चंगा पुजारी जी मैं हुण चलदा। जय भोलेनाथ। ओम नमः शिवाय। ओम नमः शिवाय। ओम नमः शिवाय। माता जी रुको रुको। माता जी भला इतों कैलाश पर्वत किन्नी क दूर है? कैलाश पर्वत? हाँ कैलाश पर्वत। ओ पलिया लोका, बर्फ नाल ढके उस पहाड़ ते तेनू की काम पै गया है? माता जी मैं बचपन तो ही भोले शंकर का पुजारी ते पक्का ब्रह्मचारी हाँ। मेरा एक एक स्वास ओदे रंग विच रंगिया होया। ए ता बहुत चंगी गल है। ऐसे करके मैं इसे जन्म विच अखां मीचण तो पहला शिव शंकर कैलाशपति महाराज दे दर्शन करने चाहुंदा हां। मसा ही बड़ा लंबा चौड़ा पैंडा तय करके एथों तक अपड़िया। ब्रह्मचारी गल ता तेरी ठीक है, पर भोले शंकर तक पहुंचना बहुत ही मुश्किल है, बल्कि नामुमकिन है। माता जी सियाने कहंदे ने मंजिल किन्नी भी दूर ते औखी क्यों ना होवे, जे बंदा चाहे ते पा ही लैंदा है, पर मन विच पूरा विश्वास दृढ़ इरादा ते सच्ची लगन दा होना बहुत जरूरी है। ब्रह्मचारी तेरियां गल्लां ने ता मेरा मन नहीं मोलिया। माता जी फिर ता होर भी चंगा, तुसी ता इस इलाके दे रहन वाले हो, तुसी जरूर कैलाश पर्वत ते जान दा रस्ता जानते होवोगे। ओ पलिया लोका, तू किते शदाई ता नहीं हो गया? कमलिया कैलाश पर्वत दा रास्ता बड़ा ही औखा है, उत्थे इंसान दा पहुंचना बहुत मुश्किल है, बहुत ही मुश्किल। एना मुश्किल? भला उत्थे को क्यों नहीं जा सकदा? क्योंकि ओ कैलाश पर्वत बर्फ नाली ढकिया रहिंदा है, बर्फ नाली बहुत ही वड्डा पहाड़ है ओ, क्योंकि उत्थे जान दा कोई राह नहीं। मैं सच कहनी आ सच। अच्छा ए गल है? हां नाले उंज भी इस तों अगे जंगल ही जंगल है, बड़ा ही खतरनाक ते डरावना है। तेनू ता शेर बघेलिया नहीं खा जाना है, की तेनू मरन तो डर नहीं लगदा? माता जी जे ए गल आ तां भोले शंकर दे दीदार करन लई मरना भी मंजूर, उस दे दीदार बिना ए मिट्टी दा पुतला किस काम दा? सच आखां ए कोई घाटे वाला सौदा नहीं। बल्ले ओए तू ता मौत नू भी मुखौलना करदा है, जे ए गल आ तां इंज कर, आ मेरे नाल मेरी कुल्ली च चल, कुछ घड़ियां आराम कर लै,
बड़ा थक्या टुट्या लगदा है, लंबा पेंडा कट के आया है ना। चल मैं ही कुछ सोचदी हां तेरे बारे। हां चल मेरे नाल। ब्रह्मचारी जी, माता जी, आ लो रोटी खाओ। माता जी, कैलाश पर्वत जाने की विधि दसो। सबर कर सबर कर, रोटी तो खा। हाँ हाँ ब्रह्मचारी, कैलाश पर्वत ते जाने की तेनू एक चुक्ति समझानी है। शायद इसे जुगती नाल तेनु भोले शंकर दे दीदार हो ही जान। ओ केड़ी माता जी, छेती दसो, मेरा मन काला पै रहा है। सबर कर सबर, ले सुन। कल नू सोमपति मस्या है, एथों कुछ क दूरी ते मानसरोवर झील है। मैं सुनिया माता पार्वती जी उस झील विच तड़के अमृत वेले इशनान करन वास्ते आउंदे ने। फेर माता जी? फेर की, अमृत वेले कुकड़ दी बांग नाल तू सीधा इथों मानसरोवर झील ते पहुंच जाई। जदों तड़के माता पार्वती जी आउण तां तू किसे तरह उन्हां तक अपनी पहुंच कर लवी। अपने दिल दी गल दस दवी, ओही तैनू शिव शंकर महाराज तक लेके जा सकदे ने। कोई होर का माता जी? बस इस तो ज्यादा मैं कुछ नहीं जानदी। अगे तू जाने, तेरा कम जाने, जां फिर भोलेनाथ जाने। मेरे हिसाब नाल तड़के तेनू चले जाना चाहिए। माता जी, मेरे लिए एना ही काफी है। मैनू आशीर्वाद दियो ताकि मैं अपनी मंजिल प्राप्त कर सकां। ओम नमः शिवाय, ओम नमः शिवाय, ओम नमः शिवाय, ओम नमः शिवाय। ओम नमः शिवाय। हां सच माता जी, थोड़ा नाम की है? ब्रह्मचारी, मेरा नाम धर्मो है, धर्मो। ओम नमः शिवाय। ओम नमः शिवाय, ओम नमः शिवाय। अजय पता नहीं किन्ने क दूर हो रहे कैलाश पर्वत, खौरे कदों भोले शंकर दे दीदार होंगे। बर्फ नाल ढकिया पहाड़, मैनू लगता है यही है कैलाश पर्वत। मैनू लगता है यही है मानसरोवर झील। माता पार्वती जी इत्थे ही इशनान करन आउंदे होणी आ। हुण मैनू इत्थे ही बैठ के माता पार्वती जी दे आउण दा इंतजार करना चाहीदा है। हाँ स्वामी दे नाम दा जाप कर रहा है। ओम नमः शिवाय। भला इस वेले इस मानसरोवर झील ते कौन हो सकदा है? ओम नमो शिवाय दा जाप करने वाली आत्मा, बोल तू कौन है? मां, मैं हां एक इंसानी रूह, भोले शंकर दा दीवाना। बड़ी दूर तो पेंडा कट के मसा ही इत्थे तक आया हाँ। बोल फिर की चाहना है?
मां मैं भोले शंकर दे दीदार करने चाहता हाँ। ए प्राणी ए ता बहुत मुश्किल है। माता जी इंज ना आखो, मेरा हर श्वास भोले शंकर दे नाम नाल चलता है, ए मेरी अपनी इच्छा है। जे अज एक मां ने अपने पुत्र दा मान ना रखिया ता मैं हुणे अपने श्वास त्याग दियांगा। ए प्राणी तू ते मैनू दुविधा विच पा दिता। मेरी जगत जननी मां ए दुविधा नहीं, सगों ए ता बहुत वड्डा उपकार है। ठीक है प्राणी, मैं तेरा प्यार सिदक ते अटूट विश्वास देख के बहुत खुश हाँ। मैं तेनू कैलाश पर्वत ते ले जाके भोले शंकर दे दर्शन जरूर करवावांगी। पर की माता जी? पर मैं तेनू इस रूप विच नहीं लेके जा सकती, तेरा ये रूप बदल के तेनू एक बालक दा रूप देना पवेगा। जो हुक्म माता जी। बेटा बालक हुण आपां कैलाश पर्वत ते शिवपुरी च पहुंच गए हैं। सच्ची माता जी? हाँ बेटा, तू इत्थे रुक, मैं हुणे जाके स्वामी जी तो आग्या लेके आउंदी हाँ ते तैनू भोले शंकर जी दे दर्शनां लई लेके जांदी हाँ। गौरा बड़ी खुश नजर आ रही है, क्यों कोई खास गल है? जी महाराज, गल तां खास ही है। ओ केड़ी, मैनू भी तां पता लगे। स्वामी, तुहाडे दर्शनां लई मात लोक चों एक बालक मेरे नाल आया है, अगर तुहाडा हुक्म होवे तां। गौरा, बालक मात लोक चों एक में हो सकता है? स्वामी हुण इनकार ना करना। ठीक है गौरा, उस प्राणी ने कई जन्मों तो साड़ी बहुत लंबी बंदगी कीती है, हुण उसनू उसकी सेवा दा फल मिलना ही चाहिदा है। तुसी तन्नो स्वामी, तुसी तन्नो, मैं उस बालक नू हुणे लेके आई। भोले नाथ जी नू मेरा प्रणाम। जीवित रहो बच्चा। तानो, तुहाडे दर्शन करके ता मेरा मन ही प्रसन्न हो गया। बेटा, ए ता तेरी कीती भगती दा ही फल है, तू अपनी सच्ची लगन दे नाल मैनू पालिया है, तेरी भगती संपूर्ण हो गई है। बोल तेनू की चाहिदा है, मंग, जो मंगना है तेरी हर इच्छा पूरी होवेगी। महाराज, मैनू तां तुहाडे चरणां विच जगह चाहीदी है तां कि मैं अपने हर श्वास नाल तुहाडी सेवा करदा रहां। बालक, अजे तां तू बहुत कुछ करना है, मैं भी तां हमेशा तेरे अंग संग ही रहांगा। महाराज, एक कृपा होर करो, जिस बुढ़ी धर्मो माता ने मैनू तुहाडे तक पहुंचाया है, तुसी उसनू भी दर्शन दीदार दे के उसका जीवन सफला कर देवो प्रभु। ठीक है बालक, तेरी ये इच्छा भी पूरी होवेगी।
हैं भोलेनाथ, मां गौरा, सुनहरी जटा वाला बालक मेरे को, मैं किते सुपना तो नहीं देख रही। माता जी ए तुसी सुपना नहीं देख रहे, साक्षात मेरे शिव भोलेनाथ ते माता पार्वती जी दे दर्शन कर रहे हो। प्रभु प्रभु, इस धर्मोदा आप जी नू प्रणाम। पर ए बालक कौन है? माता जी मैं ओही ब्रह्मचारी हाँ जिसने तुहाडे घरे 12 घड़ियां गुजारियां सन ते जिसनू तुसी भोलेनाथ तक जान दी विधि दसी। ए बालक रूप मैनू मां गौरा ने बख्शिया है। सच्ची बालका, तेरे करके ता मेरा जीवन ही सफल हो गया है। मैनू भोलेनाथ ते मां गौरा दे दर्शन हो गए ने। ठीक है, पर तुसी एक गल याद रखना, कल युग विच तुसी माता रत्नों दे नाम नाल प्रसिद्ध होवोगे। ए बालक इसे रूप विच 12 कड़ियां बदले 12 साल तुहाडी सेवा करेगा, अपनी शक्ति ते भक्ति सदका कई करिश्मे करेगा, कल युग दा अवतार कहाएगा ते पूरी दुनिया विच प्रसिद्ध होवेगा। इस दे नाल ही तुसी भी प्रसिद्ध हो जाओगे। भगत जनों, समा बीतदा गया, सत युग मुक गया, त्रेता युग भी लंघ गया, द्वापर युग भी खत्म हो गया ते कल युग का प्रवेश हो गया। इसे युग विच गुजरात के मशहूर जूनागढ़ काठियावाड़ शहर विच ब्राह्मण वंश दे विष्णु वैश जी दे करे माता लक्ष्मी जी दी कुख तों शिव भोले दे वरदान मुताबक उस ब्रह्मचारी जी दा पालक दे रूप विच नवा जन्म होया। ओम नमो शिवाय, ओम नमो शिवाय। हे भोले शंकर, तुसी खुद जाने जाणो, साडे मन दी बड़ी तृष्णा है साढ़े घर भी पुत्र होवे। प्रभु साढ़े घर भी पुत्र होवे। ऐ मेरे मालिक, हुण समा आ गया है, जे तुहाडी कृपा हो जाए बस चंगी चीज ही दई। प्रभु चंगी चीज ही दई। हे कैलाशपति, तेरी महिमा बड़ी अपरंपार है, तू तो सब दे दिल दिया जानदा है, कितने साड़ी भी फरियाद सुन ली। प्रभु पुत्र कहण नूं ये बुल तरसे पए ने, मेरा वालिया तेरे घर कादा घाटा है, सानू भी निमाणियां नूं माण बख्श दे। सच्ची प्रभु एहो जिहा पुत्र देवी और जिहड़ा साडे पूरे खानदान का नाम रोशन कर दे और कुल कायनात अश अश कर उठे। बात लोकी दे मालका, मैं भी किन्ना झल्ला हाँ, पुत्र मूँ च फसिया की कही जाना, तू तां तीन लोग दा मालक है भोलेनाथ, कुल कायनात दा प्रित पालक है, सब दे दिल दिया जानदा है, नस नस दिया पछाणदा है, भला तेथों कादा पर्दा, तू जो करेगा चंगा ही करेगा प्रभु, चंगा ही करेगा। ओम नमो शिवाय, ओम नमो शिवाय। ओम नमो शिवाय। कमाल हो गई, तुसी एथे हो, मैं तुहानू लभदी लभदी ने सारा गली महला छान मारिया। क्यों, की गल हो गई? श्रीमान जी तुहाडे घर चन्न वर्गे पुत्र ने जन्म लिया है। सच्ची? हाँ हाँ, होर की मैं झूठ बोल दिया? वाह थलुकी दे मालका, तू किड्डा महान है, सचमुच मेरी झोली खुशियां नाल भर दित्ती है भोलेनाथ, खुशियां नाल भर दित्ती। अच्छा, हुण तुसी छेती छेती घर चलो,
ਭੈਣ ਲਕਸ਼ਮੀ ਨੇ ਕੁਝ ਹੋਰ ਕੰਮ ਕਰਨ ਲਈ ਵੀ ਕਿਹਾ ਏ, ਉਹ ਵੀ ਮੈਂ ਕਰਕੇ ਆਨੀ ਆ। ਠੀਕ ਹੈ ਠੀਕ ਹੈ, ਤੂੰ ਜਲਦੀ ਆ ਜੀ, ਮੈਂ ਚੱਲਦਾ। ਲਕਸ਼ਮੀ। ਮੈਂ ਕਿਹਾ ਜੀ, ਵੇਖੋ ਤਾਂ ਸਹੀ ਆਪਣਾ ਬਾਲ ਕਿੰਨਾ ਸੁੰਦਰ ਹੈ। ਅਤੀ ਸੁੰਦਰ ਲਕਸ਼ਮੀ, ਅਤੀ ਸੁੰਦਰ। ਹੁਣੇ ਮੈਂ ਸ਼ਿਵ ਮੰਦਿਰ ਭੋਲੇਨਾਥ ਦੇ ਚਰਨਾਂ 'ਚ ਇਹੋ ਜਿਹੇ ਪੁੱਤਰ ਦੀ ਹੀ ਕਾਮਨਾ ਕਰਕੇ ਆਇਆ ਹਾਂ। ਸਵਾਮੀ, ਇਹ ਸਭ ਭੋਲੇ ਸ਼ੰਕਰ ਦੀ ਕਿਰਪਾ ਹੈ। ਲਕਸ਼ਮੀ, ਤਨ ਹੈ ਮੇਰਾ ਪ੍ਰਭੂ, ਜੋ ਚਾਹਿਆ ਸੋ ਵਰ ਪਾਇਆ। ਗਲੀ ਮੱਲੇ ਵਾਲਿਆਂ ਨੇ ਵੀ ਇਸ ਨੂੰ ਸਭ ਤੋਂ ਸੋਹਣਾ ਕਿਹਾ ਹੈ, ਕਹਿੰਦੇ ਸੀ ਇਹ ਤਾਂ ਕੋਈ ਨੂਰੀ ਅਵਤਾਰ ਹੈ। ਪਰ ਇਹਦੇ ਵਿੱਚ ਸ਼ੱਕ ਵੀ ਕੀ ਹੈ ਭਾਗਵਾਨ ਨੇ? ਹੁਣ ਤੂੰ ਇੰਜ ਕਰੀ ਭਾਗਵਾਨ ਨੇ, ਹੁਣ ਤੂੰ ਬਾਲਕ ਨੂੰ ਕਾਲਾ ਟਿੱਕਾ ਲਗਾ ਕੇ ਰੱਖਿਆ ਕਰੀ, ਐਵੇਂ ਕਿਤੇ ਕਿਸੇ ਦੀ ਨਜ਼ਰ ਨਾ ਲੱਗ ਜਾਏ। ਮੈਂ ਕਿਹਾ ਜੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਇਹ ਫਿਕਰ ਤਾਂ ਹੁਣ ਮੈਨੂੰ ਹੋਏ, ਨਾਲੇ ਇਸਦਾ ਨਾਮ ਕੀ ਰੱਖਣਾ ਹੈ? ਨਾਮ? ਆਪਾਂ ਇਹਦਾ ਨਾਮ ਰਾਮ ਰੱਖਦੇ ਹਾਂ। ਨਹੀਂ, ਚੱਲ ਸ਼ਾਮ ਰੱਖ ਦਿੰਦੇ ਹਾਂ। ਨਹੀਂ, ਇਹ ਵੀ ਨਾਮ ਨਹੀਂ। ਬਲਰਾਮ? ਨਹੀਂ ਨਹੀਂ ਨਹੀਂ। ਆਪਾਂ ਇਹਦਾ ਨਾਮ ਕ੍ਰਿਸ਼ਨ ਰੱਖ ਦਿੰਦੇ ਹਾਂ। ਨਹੀਂ, ਚੱਲ ਠੀਕ ਹੈ, ਬਾਲਕਮ ਰੱਖ ਦਿੰਦੇ ਹਾਂ। ਹਾਂ, ਬਾਲਕ ਨਾਮ ਵੀ ਸੋਹਣਾ ਹੈ। ਲਕਸ਼ਮੀ, ਤੂੰ ਠੀਕ ਕਹਿੰਦੀ ਹੈ, ਤੂੰ ਕਹਿੰਦੀ ਸੀ ਨਾ ਸਾਰੇ ਨੂੰ ਬਾਲਕ ਬਾਲ ਕਹਿੰਦੇ ਨੇ, ਫਿਰ ਆਪਾਂ ਇਹਦਾ ਨਾਮ ਬਾਲਕ ਦੇਵ ਹੀ ਰੱਖ ਦਿੰਦੇ ਹਾਂ। ਇਹ ਸੋਹਣਾ ਨਾਮ ਹੈ, ਬਾਲਕ ਦੇਵ। ਬਾਲਕ ਦੇਵ। ਮੈਂ ਕਿਹਾ ਜੀ, ਇੱਕ ਗੱਲ ਆਖਾਂ ਤੁਹਾਨੂੰ। ਹਾਂ ਹਾਂ ਲਕਸ਼ਮੀ, ਬੋਲ, ਕੀ ਕਹਿਣਾ ਚਾਹੁੰਦੀ ਹੈ? ਮੈਂ ਕਾਫੀ ਸਮੇਂ ਤੋਂ ਦੇਖ ਰਹੀ ਹਾਂ, ਆਪਣੇ ਬਾਲਕ ਦਾ ਕਿਸੇ ਵੀ ਕੰਮ ਕਾਰ ਵਿੱਚ ਦਿਲ ਨਹੀਂ ਲੱਗ ਰਿਹਾ, ਨਾਲੇ ਆਮ ਬੱਚਿਆਂ ਵਾਂਗੂ ਖੇਡਦਾ ਵੀ ਨਹੀਂ ਹੈ, ਬਸ ਅਲੱਗ ਥਲੱਗ ਜਿਹਾ ਰਹਿੰਦਾ ਹੈ। ਹਾਂ ਲਕਸ਼ਮੀ, ਮੈਂ ਵੀ ਇਹੋ ਮਹਿਸੂਸ ਕਰ ਰਿਹਾ। ਫਿਰ ਕੀ ਕੀਤਾ ਜਾਵੇ? ਮੈਂ ਕੀ ਦੱਸਾਂ, ਮੇਰੀਆਂ ਤਾਂ ਸਾਰੀਆਂ ਕੋਸ਼ਿਸ਼ਾਂ ਅਸਫਲ ਹੋ ਗਈਆਂ। ਪੜ੍ਹਨ ਵਿੱਚ ਇਹਦਾ ਮਨ ਨਹੀਂ ਲੱਗਦਾ, ਬੱਚਿਆਂ ਨਾਲ ਖੇਡਣ ਵਿੱਚ ਇਹਦਾ ਮਨ ਨਹੀਂ ਲੱਗਦਾ, ਕਿਸੇ ਕੰਮ ਕਰਨ ਨੂੰ ਇਹਦਾ ਮਨ ਨਹੀਂ ਲੱਗਦਾ। ਜਦੋਂ ਵੇਖੋ ਸਾਧੂ ਸੰਤਾਂ ਵਾਂਗੂ ਭਗਤੀ ਕਰਦਾ ਰਹਿੰਦਾ। ਮੈਂ ਤਾਂ ਕਹਿੰਦੀ ਹਾਂ ਆਪਾਂ ਇਹਦੀ ਸ਼ਾਦੀ ਕਰ ਦਈਏ। ਸ਼ਾਦੀ? ਲਕਸ਼ਮੀ, ਗੱਲ ਤਾਂ ਤੇਰੀ ਠੀਕ ਹੈ, ਸ਼ਾਇਦ ਫੇਰ ਹੀ ਕੰਮ ਕਾਰ 'ਚ ਇਹਦਾ ਧਿਆਨ ਲੱਗ ਜਾਏ। ਮੈਂ ਵੀ ਤਾਂ ਇਹੋ ਹੀ ਸੋਚਦੀ ਹਾਂ, ਨਾਲੇ ਸਾਡਾ ਚਾਅ ਵੀ ਪੂਰਾ ਹੋ ਜਾਊ। ਠੀਕ ਹੈ ਲਕਸ਼ਮੀ,
मैं कल ही अपने वाकब लोगों ये रिश्ते की गल तोरांगा। ठीक है, मैं भी कल बालक देव नाल ये सारी गल कर लवांगी। हाँ हाँ लक्ष्मी, हुण रात काफ़ी हो गई है, हुण आपां आराम करिए, आपां कल तो ही इहदे बारे कुछ सोचांगे। बालक देव बेटा, बालक देव मैं क्या जी, उठो जल्दी उठो। लक्ष्मी की गल हुई, सवेरे सवेरे बड़ा घबराई हुई है। घबरावा क्यों ना, अपना बालक किते नजर नहीं आ रहा। चिंता ना कर, इत्थे किते खेड़दा होना। चिंता क्यों ना करा, मैं माजू होई। आंढ गुआंढ ते देख ला किते। आंढ गुआंढ सारा देखे आई हां, पर बालक किते नजर नहीं आ रहा। ओ गली मले देख ला, बच्चा ना खेड़दा खूड़दा होना हो। मैं तो सारा गली मला देखे आई हां, पर बालक किते नजर नहीं आ रहा। जल्दी चलो, मेरे तो दिल नू हौल पैंदे ने। हे भोले शंकर, कृपा करियो, मेरा बच्चा किते बाहर ही खेड़दा होवे। लक्ष्मी, मैनू लगदा है किते बालक जंगल वाला चले गया होवे। चल उत्थे चल के देखदे आं। चल बालक देव, बालक देव। साधु
ਸਾਧੂ ਸੰਤਾਂ ਵਾਂਗੂ ਭਗਤੀ ਕਰਦੇ ਹਨ। ਮੈਂ ਤਾਂ ਕਹਿੰਦੀ ਹਾਂ ਆਪਾਂ ਇਹਦੀ ਸ਼ਾਦੀ ਕਰ ਦਈਏ। ਸ਼ਾਦੀ? ਲਕਸ਼ਮੀ ਗੱਲ ਤਾਂ ਤੇਰੀ ਠੀਕ ਹੈ। ਸਾਨੂੰ ਬਖਸ਼ ਬਾਲਕਾ ਵੇ ਜੋ ਕੋਈ ਭੁੱਲ ਸਾ ਤੋ ਹੋਈ ਤੇਰੇ ਬਾਜ ਸਹਾਰਾ ਨਾ ਸਾਡਾ ਇਸ ਦੁਨੀਆ ਤੇ ਕੋਈ ਦੱਸ ਕਿੱਦਾਂ ਚੱਲ ਲਈ ਤੇਰੇ ਦੇ ਬੱਚਿਆ ਅਸਾਂ ਦਾ ਦਰਦ ਬਣਾਉਂ ਕਿਹੜਾ। ਮਹਾਰਾਜ ਉਹ ਵੇਖੋ ਤਾਂ ਕਿੰਨੀ ਛੋਟੀ ਉਮਰ ਦਾ ਕਿੰਨਾ ਸੋਹਣਾ ਬਾਲਕ ਭਗਤੀ ਕਰੇ। ਗੁਰੂ ਜੀ ਇਹ ਵੀ ਕੋਈ ਅਵਤਾਰੀ ਬਾਲਕ ਲੱਗਦਾ ਹੈ, ਦੇਖੋ ਤਾਂ ਸਹੀ ਚਿਹਰੇ ਤੇ ਕਿਵੇਂ ਨੂਰ ਝਲਕਦਾ ਹੈ। ਹਾਂ ਹਾਂ ਮੈਂ ਵੀ ਇਹੀ ਦੇਖ ਰਿਹਾ ਹਾਂ। ਵਾਕਿਆ ਹੀ ਇਹ ਬਾਲਕ ਬੜਾ ਮਹਾਨ ਤੇ ਸ਼ਕਤੀਸ਼ਾਲੀ ਜਾਪਦਾ ਹੈ। ਗੁਰੂ ਜੀ ਚਲੋ ਚੱਲ ਕੇ ਪੁੱਛੀਏ ਤਾਂ ਸਹੀ ਇਹ ਬਾਲਕ ਕੌਣ ਹੈ, ਕਿੱਥੋਂ ਆਇਆ ਤੇ ਕਿਹਦੀ ਭਗਤੀ ਕਰੀ ਜਾਂਦਾ ਹੈ। ਇੰਨੀ ਛੋਟੀ ਉਮਰ 'ਚ ਇਹ ਵਿਰਾਗੀ ਹੋ ਗਿਆ, ਇਹਦਾ ਕੀ ਕਾਰਨ ਹੋ ਸਕਦਾ ਹੈ? ਪ੍ਰਿਯਜਨੋ ਇਹ ਸਭ ਸ਼ਿਵ ਸ਼ੰਕਰ ਜੀ ਦਾ ਰਚਾਇਆ ਹੋਇਆ ਖੇਲ ਹੈ, ਇਹਨਾਂ ਮੱਥੇ ਦੀਆਂ ਲਿਖੀਆਂ ਨੂੰ ਕੋਈ ਨਹੀਂ ਟਾਲ ਸਕਦਾ। ਚਲੋ ਚਲੋ ਚੱਲ ਕੇ ਇਸ ਬਾਲਕ ਦਾ ਹਾਲ ਚਾਲ ਪੁੱਛਦੇ ਹਾਂ। ਬੇਟਾ ਬਾਲਕ ਅੱਖਾਂ ਖੋਲ ਵੇਖ ਤੇਰੇ ਸਾਹਮਣੇ ਕੌਣ ਖੜੇ ਨੇ। ਸਭ ਨੂੰ ਮੇਰਾ ਪ੍ਰਣਾਮ ਹੈ।
ਚਰਨਜੀਵ ਰਹੋ ਬੱਚਾ। ਮਹਾਰਾਜ, ਮੈਂ ਆਪਣੀ ਨਿਆਣ ਬੁੱਧੀ ਕਰਕੇ ਆਪ ਜੀ ਨੂੰ ਪਹਿਚਾਣ ਨਹੀਂ ਸਕਿਆ, ਫੇਰ ਵੀ ਮੈਂ ਆਪਣੇ ਭੋਲੇ ਨਾਥ ਦੀ ਅਪਾਰ ਕਿਰਪਾ ਸਦਕਾ ਇਹ ਜ਼ਰੂਰ ਸਮਝਾਂਗਾ ਕਿ ਤੁਸੀਂ ਅਥਾਹ ਦੇਵੀ ਸ਼ਕਤੀ ਦੇ ਮਾਲਕ ਹੋ। ਇਹ ਬਾਲਕ, ਤੂੰ ਸੱਚਮੁੱਚ ਕੋਈ ਸਧਾਰਨ ਬਾਲਕ ਨਹੀਂ, ਤੁਸੀਂ ਜੋ ਸਮਝਿਆ ਉਹ ਸਭ ਸੱਚ ਹੈ। ਇਹ ਹਨ ਸਾਡੇ ਗੁਰੂ ਮਹਾਰਾਜ, ਤੀਨ ਲੋਕ ਦੀ ਸਾਰ ਰੱਖਣ ਵਾਲੇ ਗਿਰਨਾਰ ਪਰਬਤ ਦੇ ਵਾਸੀ ਸ਼੍ਰੀ ਗੁਰੂ ਦੱਤਾਤਰੇ ਜੀ, ਜਾਣੀ ਕਿ ਮਹਾਨ ਰਿਸ਼ੀ ਪਿਤਾ ਅਤਰੀ ਜੀ ਤੇ ਮਾਤਾ ਅਨਸੂਯਾ ਜੀ ਦੇ ਲਾਡਲੇ ਸਪੁੱਤਰ ਗੁਰੂ ਦੱਤਾਤਰੇ ਜੀ। ਮੇਰੇ ਕਿੰਨੇ ਚੰਗੇ ਭਾਗ ਨੇ ਕਿ ਮੈਨੂੰ ਅੱਜ ਤੁਹਾਡੇ ਦਰਸ਼ਨ ਹੋਏ ਹਨ। ਮੈਂ ਆਪਣੇ ਪਿਤਾ ਵੈਸ਼ਨਵ ਜੀ ਅਤੇ ਮਾਤਾ ਲਕਸ਼ਮੀ ਜੀ ਨੂੰ ਬਿਨਾਂ ਕੁਝ ਦੱਸੇ ਜੂਨਾਗੜ੍ਹ ਕਾਠੀਆਂਵਾੜ 'ਚ ਆਪਣਾ ਘਰ ਬਾਰ ਛੱਡ ਕੇ ਇਸ ਲਈ ਜੰਗਲ 'ਚ ਇੱਥੇ ਆਇਆ ਹਾਂ ਤਾਂ ਕਿ ਮੇਰਾ ਕਿਸੇ ਚੰਗੇ ਗੁਰੂ ਨਾਲ ਮਿਲਾਪ ਹੋ ਸਕੇ, ਤਾਂ ਕਿ ਮੈਂ ਆਪਣੀ ਮੰਜ਼ਿਲ ਪ੍ਰਾਪਤ ਕਰ ਸਕਾਂ। ਓ ਬਾਲਕ, ਤਾਂ ਫਿਰ ਸਾਡੇ ਗੁਰੂ ਦੱਤਾਤਰੇ ਜੀ ਤੋਂ ਵੱਧ ਕੇ ਕੌਣ ਹੋ ਸਕਦਾ ਹੈ? ਮੈਨੂੰ ਤਾਂ ਲੱਗਦਾ ਹੈ ਤੇਰਾ ਅਸਲੀ ਮਾਰਗ ਇੱਥੋਂ ਹੀ ਤੈਅ ਹੋਵੇਗਾ। ਬਸ ਬੇ ਬਸ ਐ ਬਾਲਕ, ਉਸ ਭੋਲੇਨਾਥ ਦੀ ਅਪਾਰ ਕਿਰਪਾ ਸਦਕਾ ਤੁਸੀਂ ਸਹੀ ਜਗ੍ਹਾ ਤੇ ਆ ਗਏ ਹੋ। ਮਹਾਰਾਜ, ਮੈਂ ਤੁਹਾਡੇ ਦਰਸ਼ਨ ਕਰਕੇ ਧੰਨ ਹੋ ਗਿਆ ਹਾਂ, ਮੇਰੀ ਰੂਹ ਤ੍ਰਿਪਤ ਹੋ ਗਈ ਹੈ। ਹੁਣ ਤੁਸੀਂ ਕਿਰਪਾ ਕਰੋ ਤੇ ਮੈਨੂੰ ਆਪਣੀ ਸਾਧੂ ਮੰਡਲੀ 'ਚ ਰਲਾ ਕੇ ਮੇਰਾ ਅਗਲਾ ਮਾਰਗ ਦਰਸ਼ਨ ਕਰਵਾਓ। ਠੀਕ ਹੈ ਬਾਲਕ, ਮੈਂ ਦੇਖ ਰਿਹਾ ਹਾਂ ਕਿ ਪਹਿਲਾਂ ਹੀ ਭਰੇ ਹੋਏ ਭਾਂਡੇ ਨੂੰ ਮੈਂ ਹੋਰ ਕੀ ਭਰਾਂ, ਪਰ ਫਿਰ ਵੀ ਮੈਂ ਤੈਨੂੰ ਆਪਣੀ ਮੰਡਲੀ 'ਚ ਆਉਣ ਦੀ ਆਗਿਆ ਦਿੰਦਾ ਹਾਂ। ਮਹਾਰਾਜ, ਤੁਹਾਡੇ ਇਹਨਾਂ ਬੋਲਾਂ ਨਾਲ ਮੇਰੀ ਆਤਮਾ ਪ੍ਰਸੰਨ ਹੋ ਗਈ ਹੈ, ਤੁਹਾਡੇ ਨਾਲ ਰਹਿ ਕੇ ਮੇਰੀ ਕਾਇਆ ਬਦਲ ਜਾਵੇਗੀ। ਠੀਕ ਹੈ ਬਾਲਕ, ਅੱਜ ਤੋਂ ਤੂੰ ਸਾਡੀ ਜਮਾਤ ਵਿੱਚ ਰਹਿ ਕੇ ਸੰਤਾਂ ਮਹਾਤਮਾ ਜੋਗੀਆਂ ਵਾਲੇ ਕੁਝ ਤੌਰ ਤਰੀਕੇ ਸਮਝ ਲੈ। ਹੁਣ ਤੂੰ ਸਾਡੇ ਇਸ ਜੂਨਾਗੜ੍ਹ ਅਖਾੜੇ ਦਾ ਸੇਵਕ ਹੈ, ਜਦੋਂ ਮੈਨੂੰ ਕੋਈ ਅੱਛਾ ਯੋਗ ਸਮਾਂ ਲੱਗਿਆ ਤਾਂ ਮੈਂ ਤੈਨੂੰ ਪੂਰਨ ਵਿਧੀ ਅਨੁਸਾਰ ਬੜੀ ਸ਼ਾਨੋ ਸ਼ੌਕਤ ਨਾਲ ਆਪਣਾ ਚੇਲਾ ਬਣਾਵਾਂਗਾ। ਜੀ ਗੁਰੂ ਜੀ। ਚਰਨਜੀਵ ਰਾਓ, ਆਓ। ਓਂ ਨਮੋ ਸ਼ਿਵਾਯ ਨਮ ਓਂ ਨਮੋ ਸ਼ਿਵਾਯ ਨਮ ਓਂ ਨਮੋ ਸ਼ਿਵਾਯ ਨਮ। ਪ੍ਰਣਾਮ ਗੁਰੂ ਜੀ। ਜੇ ਆਪ ਜੀ ਦਾ ਹੁਕਮ ਹੋਵੇ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ। ਹਾਂ ਹਾਂ ਬੋਲੋ ਬੱਚਾ। ਗੁਰੂ ਜੀ, ਸਾਡੀ ਭਗਤੀ ਵਿੱਚ ਕੋਈ ਖੋਟ ਹੈ ਜਾਂ ਸਾਡੀ ਸੇਵਾ ਵਿੱਚ ਕੋਈ ਕਮੀ ਹੈ? ਨਹੀਂ ਨਹੀਂ, ਤੁਹਾਡੀ ਭਗਤੀ ਵਿੱਚ ਵੀ ਕੋਈ ਖੋਟ ਨਹੀਂ ਤੇ ਸੇਵਾ ਵਿੱਚ ਵੀ ਕੋਈ ਕਮੀ ਨਹੀਂ। ਗੁਰੂ ਜੀ, ਕੀ ਅਸੀਂ ਆਪ ਦੀ ਕਸੌਟੀ 'ਤੇ ਖਰਾ ਨਹੀਂ ਉਤਰ ਰਹੇ ਜਾਂ ਫਿਰ ਸਾਡੇ ਲੇਖਾਂ ਵਿੱਚ ਹੀ ਯੋਗ ਰੇਖਾ ਨਹੀਂ? ਸਭ ਕੁਝ ਠੀਕ ਹੈ, ਪਰ ਅੱਜ ਤੁਸੀਂ ਕਿਹੋ ਜਿਹੀਆਂ ਬੁਝਾਰਤਾਂ ਪਾ ਰਹੇ ਹੋ? ਖੁੱਲ੍ਹ ਕੇ ਦੱਸੋ, ਅਸਲ ਗੱਲ ਕੀ ਹੈ? ਗੁਰੂ ਜੀ, ਅਸਲ ਗੱਲ ਤਾਂ ਇਹ ਹੈ ਕਿ ਅਸੀਂ ਕਾਫ਼ੀ ਸਮੇਂ ਤੋਂ ਆਪ ਜੀ ਦੀ ਮੰਡਲੀ ਵਿੱਚ ਹਾਂ, ਪਰ ਤੁਸੀਂ ਅੱਜ ਤੱਕ ਸਾਨੂੰ ਮਰਿਆਦਾ ਅਨੁਸਾਰ ਆਪਣੇ ਚੇਲੇ ਨਹੀਂ ਬਣਾਇਆ। ਆਹ ਬਾਲਕ ਅਜੇ ਕੱਲ੍ਹ ਹੀ ਸਾਡੇ ਵਿੱਚ ਆਏ ਅਤੇ ਤੁਸੀਂ ਉਸਨੂੰ ਯੋਗ ਵਿਧੀ ਅਨੁਸਾਰ ਚੇਲਾ ਬਣਾ ਰਹੇ ਹੋ? ਕੀ ਇਹ ਸਾਡੇ ਨਾਲ ਅਨਿਆਏ ਨਹੀਂ ਹੋ ਰਿਹਾ? ਨਹੀਂ, ਮੈਂ ਤੁਹਾਡੇ ਨਾਲ ਕੋਈ ਅਨਿਆਏ ਨਹੀਂ ਕਰ ਰਿਹਾ। ਜਦੋਂ ਤੁਹਾਡਾ ਸਮਾਂ ਆਵੇਗਾ ਤੁਹਾਨੂੰ ਵੀ ਇਸੇ ਵਿਧੀ ਅਨੁਸਾਰ ਚੇਲਾ ਬਣਾਇਆ ਜਾਵੇਗਾ। ਰਹੀ ਇਸ ਬਾਲਕ ਦੀ ਗੱਲ, ਇਹ ਬਾਲਕ ਤੇ ਸ਼ਕਤੀ ਭਗਤੀ ਨਾਲ ਭਰਪੂਰ ਹੈ, ਇਹਦੇ ਕਈ ਜਨਮਾਂ ਦੀ ਭਗਤੀ ਦਾ ਫਲ ਇਸ ਨੂੰ ਦੇਣ ਦਾ ਸਮਾਂ ਆ ਗਿਆ ਹੈ। ਇਹ ਨਿਕਲ ਜਾ ਬਾਲਕ, ਸ਼ਕਤੀ ਭਗਤੀ ਨਾਲ ਭਰਪੂਰ ਹੈ। ਹਾਂ, ਇਸ ਨੂੰ ਨਿੱਕਾ ਬਾਲਕ ਨਾ ਸਮਝੋ, ਦੇਖਦੇ ਜਾਓ ਇਹ ਕੀ ਹੈ, ਤੁਹਾਨੂੰ ਆਪੇ ਪਤਾ ਲੱਗ ਜਾਵੇਗਾ। ਰੁਕ ਭੈਣੇ, ਭੈਣੇ ਛੋਟੇ ਜਿਹੇ ਬੱਚੇ ਨੂੰ ਲੈ ਕੇ ਇਸ ਜੰਗਲ 'ਚ ਕਿੱਥੇ ਜਾ ਰਹੀ ਹੈ? ਵੀਰਾ, ਮੈਂ ਗੁਰੂ ਦੱਤਾਤਰਾ ਜੀ ਦੇ ਦਰਸ਼ਨ ਕਰਨ ਜਾ ਰਹੀ ਹਾਂ, ਇਹ ਮੈਨੂੰ ਪੁੱਤਰ ਦੀ ਦਾਤ ਉੱਥੋਂ ਹੀ ਮਿਲੀ ਹੈ।
ਉਹ ਤਾਂ ਠੀਕ ਹੈ, ਇਸ ਜੰਗਲ ਦੇ ਅੱਗੇ ਜਾਣਾ ਖਤਰੇ ਤੋਂ ਖਾਲੀ ਨਹੀਂ। ਕਿਉਂ, ਤੂੰ ਕੋਈ ਸ਼ੇਰ ਬਘੇਲਾ ਵੇਖ ਲਿਆ? ਭੈਣੇ ਕੁਝ ਨਾ ਪੁੱਛ। ਕਿਉਂ, ਕੀ ਹੋਇਆ? ਬਸ ਮੈਂ ਉੱਥੇ ਇੱਕ ਘੋਰੀ ਰਾਕਸ਼ ਦੇਖਿਆ, ਉਹ ਮੈਨੂੰ ਖਾਣ ਹੀ ਲੱਗਾ ਸੀ, ਮੈਂ ਮਸਾਂ ਭੱਜ ਕੇ ਜਾਨ ਬਚਾਈ ਆ। ਘੋਰੀ ਰਾਕਸ਼? ਅਸੀਂ ਤਾਂ ਬੜੀ ਵਾਰੀ ਇਧਰੋਂ ਦੀ ਲੰਘੇ ਆ, ਪਰ ਕਦੇ ਕੋਈ ਘੋਰੀ ਰਾਕਸ਼ ਨਹੀਂ ਵੇਖਿਆ। ਪਰ ਮੈਂ ਦੇਖਿਆ। ਐਵੇਂ ਤੈਨੂੰ ਭੁਲੇਖਾ ਪਿਆ ਹੋਣਾ। ਲੱਗਦਾ ਤੁਹਾਨੂੰ ਜਾਨ ਨਹੀਂ ਪਿਆਰੀ। ਆ ਮਿੰਤ ਵਾਲੀ ਗੱਲ ਆ, ਵਾਪਸ ਮੁੜ ਜਾਓ। ਕੁਝ ਨਹੀਂ ਹੁੰਦਾ, ਹੁਣ ਤਾਂ ਅਸੀਂ ਗੁਰੂ ਦੱਤਾਤਰੇ ਜੀ ਦੇ ਦਰਸ਼ਨ ਕਰਕੇ ਹੀ ਮੁੜਾਂਗੇ, ਨਾਲੇ ਗੁਰੂ ਦੇ ਪਿਆਰਿਆਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ। ਮੈਨੂੰ ਪੱਕਾ ਪਤਾ ਤੁਸੀਂ ਮਰਨੇ ਮਰਨਾ, ਪਰ ਮੈਂ ਤਾਂ ਆਪਣੀ ਜਾਨ ਬਚਾਵਾਂ। ਸੁਣੋ ਮਹਾਰਾਜ। ਦੇਵੀ ਤੁਸੀਂ ਰੋ ਕਿਉਂ ਰਹੇ ਹੋ? ਮਹਾਰਾਜ ਮੈਂ ਤੇ ਮੇਰਾ ਪੁੱਤਰ ਤੁਹਾਡੇ ਆਸ਼ਰਮ ਵਿੱਚ ਦਰਸ਼ਨ ਕਰਨ ਲਈ ਆ ਰਹੇ ਸੀ ਕਿ ਜੰਗਲ ਵਿੱਚ ਇੱਕ ਰਾਕਸ਼ਸ ਮੇਰੇ ਪੁੱਤਰ ਨੂੰ ਖੋ ਕੇ ਲੈ ਗਿਆ। ਮਹਾਰਾਜ ਉਸਦੀ ਜਾਨ ਬਚਾਓ, ਮੈਂ ਉਸ ਤੋਂ ਬਿਨਾਂ ਜ਼ਿੰਦਾ ਨਹੀਂ ਰਹਿ ਸਕਦਾ। ਹੌਸਲਾ ਰੱਖੋ ਦੇਵੀ, ਸਭ ਠੀਕ ਹੋ ਜਾਵੇਗਾ। ਸੇਵਕ ਜਨੋ ਤੁਸੀਂ ਜਾਓ, ਚਾਰੇ ਦਿਸ਼ਾਵਾਂ ਫੋਲ ਮਾਰੋ, ਇਸ ਦੇਵੀ ਦੇ ਪੁੱਤਰ ਨੂੰ ਲੱਭ ਕੇ ਲਿਆਓ। ਚਲੇ ਜਾਓ। ਜੋ ਹੁਕਮ ਗੁਰੂਦੇਵ, ਅਸੀਂ ਹੁਣੇ ਗਏ ਤੇ ਹੁਣੇ ਆਏ। ਚਾਰੇ ਦਿਸ਼ਾਵਾਂ ਵਿੱਚ ਟੋਲ ਆਇਆ, ਜੰਗਲ ਦਾ ਕੋਨਾ ਕੋਨਾ ਛਾਣ ਮਾਰਿਆ ਏ, ਸਾਨੂੰ ਇਹ ਮਾਈ ਦਾ ਬੱਚਾ ਕਿਤੇ ਨਜ਼ਰ ਨਹੀਂ ਆਇਆ। ਲੱਗਦਾ ਇਹ ਮਾਈ ਝੂਠ ਬੋਲਦੀ ਏ। ਹਾਂ ਨਹੀਂ ਮਹਾਰਾਜ, ਨਹੀਂ ਮੈਂ ਝੂਠ ਨਹੀਂ ਬੋਲ ਰਹੀ ਮਹਾਰਾਜ। ਓਮ ਨਮੋ ਸ਼ਿਵਾਯ ਨਮ। ਜਾਓ ਬਾਲਕ, ਹੁਣ ਤੁਸੀਂ ਜਾਓ, ਇਸ ਦੇਵੀ ਦੇ ਪੁੱਤਰ ਨੂੰ ਲੱਭ ਕੇ ਲਿਆਓ। ਜੋ ਹੁਕਮ ਗੁਰਦੇਵ। ਓਮ ਨਮੋ ਸ਼ਿਵਾਯ। ਅੱਜ ਮੇਰਾ ਭੋਜਨ ਬਹੁਤ ਹੀ ਵਧੀਆ ਬਣਿਆ ਹੈ, ਅੱਜ ਮੈਂ ਇਸ ਨੂੰ ਬੜੇ ਚਾਅ ਨਾਲ ਖਾਵਾਂਗਾ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਮਾਸੂਮ ਬੱਚਿਆਂ ਨੂੰ ਖਾਂਦਾ ਹੈ?
ਲੱਗਦਾ ਤੂੰ ਕਿਸੇ ਗਲਤ ਜਗ੍ਹਾ ਤੇ ਆ ਗਿਆ ਬਾਲਕ। ਜੀ ਕਰਦਾ ਮੈਂ ਤੈਨੂੰ ਹੀ ਖਾ ਜਾਵਾਂ ਬਾਲਕ। ਆ ਫਿਰ ਖਾ ਕੇ ਤਾਂ ਦੇਖ ਲੈ। ਪਰ ਪਤਾ ਨਹੀਂ ਕਿਉਂ ਤੇਰੀ ਸੋਹਣੀ ਸੂਰਤ ਦੇਖ ਕੇ ਤਰਸ ਜਿਹਾ ਆ ਜਾਂਦਾ ਹੈ। ਓਏ ਪਾਪੀਆ, ਇਹ ਵਕਤ ਤੇਰਾ ਆਖਰੀ ਵਕਤ ਹੈ। ਜੈ ਗੁਰੂ ਦਤਾਤਰੇ। ਮੈਨੂੰ ਮਾਫ ਕਰ ਦਿਓ ਬਾਲਕ, ਅੱਗੇ ਤੋਂ ਮੈਂ ਅਜਿਹਾ ਕੰਮ ਨਹੀਂ ਕਰਾਂਗਾ। ਠੀਕ ਹੈ ਕੋਰੀ ਰਾਕਸ਼ਸ, ਹੁਣ ਮੈਂ ਤੈਨੂੰ ਮਾਫ ਕਰ ਰਿਹਾ ਹਾਂ, ਫੇਰ ਕਦੇ ਅਜਿਹਾ ਨਾ ਹੋਵੇ। ਅੱਛਾ ਬਾਲਕ। ਕਿੱਥੇ ਗਏ? ਇਹ ਕੌਣ ਸੀ? ਹੇ ਬਾਲਕ, ਕਿੱਧਰ ਚਲੇ ਗਏ ਤੂੰ? ਛੱਤ ਛੱਤ ਪ੍ਰਣਾਮ ਬਾਲਕ। ਓਮ ਨਮੋ ਸ਼ਿਵਾਏ। ਗੁਰੂ ਜੀ, ਆ ਲਓ ਮਾਤਾ ਜੀ ਦਾ ਬੱਚਾ। ਤੁਹਾਡੀ ਅਪਾਰ ਕਿਰਪਾ ਤੇ ਆਸ਼ੀਰਵਾਦ ਸਦਕਾ ਬੱਚਾ ਠੀਕ ਠਾਕ ਹੈ। ਬਾਲਕ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਦੇਵੀ, ਸਾਂਭੋ ਆਪਣਾ ਬੱਚਾ। ਧੰਨੋ ਮਹਾਰਾਜ, ਧੰਨ ਹੈ ਤੁਹਾਡੀ ਸ਼ਕਤੀ। ਜੈ ਹੋ ਬਾਬਾ ਦਤਾਤਰੇ ਜੀ, ਜੈ ਹੋ, ਜੈ ਹੋ ਮਹਾਰਾਜ, ਜੈ ਹੋ, ਜੈ ਹੋ ਮਹਾਰਾਜ, ਜੈ ਹੋ ਗੁਰੂ ਦਤਾਤਰਾ ਜੀ ਦੀ, ਜੈ ਹੋ ਗੁਰੂ ਦਤਾਤਰਾ ਜੀ ਦੀ, ਜੈ ਹੋ ਗੁਰੂ ਦਤਾਤਰਾ ਜੀ ਦੀ। ਓਮ ਨਮੋ ਸ਼ਿਵਾਏ। ਕਿਉਂ, ਹੁਣ ਪਤਾ ਲੱਗਿਆ ਇਹ ਬਾਲਕ ਕਿੰਨੀ ਭਗਤੀ ਤੇ ਸ਼ਕਤੀ ਦਾ ਮਾਲਕ ਹੈ? ਐਸੇ ਕਰਕੇ ਪੂਰਨ ਵਿਧੀ ਅਨੁਸਾਰ ਅੱਜ ਮੈਂ ਇਸਨੂੰ ਆਪਣਾ ਚੇਲਾ ਬਣਾ ਰਿਹਾ ਹਾਂ। ਹੁਣ ਤੁਹਾਨੂੰ ਤੁਹਾਡੇ ਸਾਰਿਆਂ ਸਵਾਲਾਂ ਦਾ ਜਵਾਬ ਮਿਲ ਚੁੱਕਿਆ ਹੈ, ਤੇ ਹੁਣ ਤੁਸੀਂ ਵੀ ਆਪਣੇ ਵਕਤ ਦਾ ਇੰਤਜ਼ਾਰ ਕਰੋ। ਆਓ ਬਾਲਕ, ਤੈਨੂੰ ਯੋਗ ਵਿਧੀ ਅਨੁਸਾਰ ਯੋਗ ਦਈਏ। ਬਾਲਕ, ਹੁਣ ਤੂੰ ਆਪਣੀ ਸ਼ਕਤੀ ਤੇ ਭਗਤੀ ਵਿੱਚ ਪੂਰਨ ਹੋ ਗਿਆ। ਹੁਣ ਸਮਾਂ ਆ ਗਿਆ ਹੈ ਕਿ ਤੈਨੂੰ ਆਪਣਾ ਚੇਲਾ ਬਣਾ ਕੇ ਤੇਰਾ ਅਗਲਾ ਮਾਰਗ ਦਰਸ਼ਨ ਕਰਾਂ। ਸਤ ਬਚਨ ਗੁਰਦੇਵ। ਓਮ ਨਮੋ ਸ਼ਿਵਾਏ। ਬਾਲਕ, ਆ ਫਰਕ ਬਾਲਕ, ਆ ਫੜ ਚੋੜੀ। ਓਮ ਨਮੋ ਸ਼ਿਵਾਏ। ਬਾਲਕ, ਆ ਫੜ ਬੈਰਾਗਣ। ਬਾਲਕ, ਆ ਪਏ ਨੇ ਤੇਰੇ ਪਊਹੇ। ਬਾਲਕ, ਹੁਣ ਤੂੰ ਪੂਰਨ ਯੋਗੀ ਹੋ ਗਿਆ ਹੈ। ਅੱਜ ਤੋਂ ਤੂੰ ਬਾਲਕ ਦੇਵ ਨਹੀਂ, ਬਾਲਕ ਨਾਥ ਹੋਵੇਂਗਾ। ਬਾਲਕ, ਇਸ ਦੁਨੀਆ ਵਿੱਚ ਤੇਰੀ ਵੱਖਰੀ ਪਹਿਚਾਣ ਹੋਵੇਗੀ। ਦੇਖਣ ਵਿੱਚ ਤੂੰ ਹਮੇਸ਼ਾ ਇਸੇ ਤਰ੍ਹਾਂ ਦਾ ਹੀ ਬਾਲਕ ਲੱਗੇਗਾ, ਪਰ
ਰਹਿੰਦੀ ਦੁਨੀਆ ਤੱਕ ਲੋਕ ਤੈਨੂੰ ਬਾਬਾ ਬਾਲਕ ਨਾਥ ਦੇ ਨਾਮ ਨਾਲ ਯਾਦ ਕਰਿਆ ਕਰਨਗੇ। ਜੋ ਹੁਕਮ ਗੁਰਦੇਵ। ਹੁਣ ਤੂੰ ਸਾਡੇ ਕੋਲ ਰਹਿ ਕੇ ਨਹੀਂ ਸਗੋਂ ਕੱਲਾ ਚਾਰ ਧਾਮ ਦੀ ਯਾਤਰਾ ਕਰਦਾ ਕਰਾਉਂਦਾ ਦੁਨਿਆਵੀ ਲੋਕਾਂ ਦਾ ਭਲਾ ਕਰੇਗਾ। ਇਹ ਰੁਤਬਾ ਤੈਨੂੰ ਤੇਰੇ ਪਿਛਲੇ ਜਨਮਾਂ ਦੀ ਤਪੱਸਿਆ ਕਰਕੇ ਮਿਲਿਆ ਹੈ। ਦੁਨੀਆ ਵਿੱਚ ਤੇਰਾ ਨਾਮ ਪ੍ਰਸਿੱਧ ਹੋਵੇਗਾ। ਤੇਰੇ ਨਾਮ ਦੇ ਮੰਦਰ ਬਣਨਗੇ, ਤੇਰੀ ਜੈ ਜੈਕਾਰ ਹੋਵੇਗੀ। ਇਸ ਗੁਰੂ ਦੱਤਾਤਰਾ ਜੀ ਦਾ ਆਸ਼ੀਰਵਾਦ ਤੇਰੇ ਨਾਲ ਹੈ। ਤੂੰ ਜਦੋਂ ਵੀ ਮੈਨੂੰ ਯਾਦ ਕਰੇਗਾ ਮੈਂ ਹਮੇਸ਼ਾ ਤੇਰੇ ਅੰਗ ਸੰਗ ਰਹਾਂਗਾ। ਹੁਣ ਤੂੰ ਚਾਰ ਧਾਮ ਦੀ ਯਾਤਰਾ ਲਈ ਜਾ ਸਕਦਾ ਹੈ। ਸਤ ਬਚਨ ਗੁਰੂ ਦੇ ਚਰਨ ਜੀਵ ਰਹੋ ਬੱਚਾ। ਓਮ ਨਮੋ ਸ਼ਿਵਾਯ, ਓਮ ਨਮੋ ਸ਼ਿਵਾਯ। ਭਗਤ ਜਨੋ, ਗੁਰੂ ਦੱਤਾਤਰੇ ਜੀ ਤੋਂ ਆਸ਼ੀਰਵਾਦ ਅਤੇ ਆਗਿਆ ਲੈ ਕੇ ਬਾਬਾ ਬਾਲਕਨਾਥ ਜੀ ਚਾਰ ਧਾਮ ਦੀ ਯਾਤਰਾ ਲਈ ਚੱਲ ਪਏ। ਓਮ ਨਮੋ ਸ਼ਿਵਾਏ ਅਤੇ ਗੁਰੂ ਦੱਤਾਤਰੇ ਜੀ ਦੇ ਨਾਮ ਦਾ ਜਾਪ ਸਿਮਰਨ ਕਰਦੇ ਕਰਦੇ ਦੁਆਰਕਾ, ਪਰਮੇਸ਼ਵਰਮ, ਜਗਨਨਾਥਪੁਰੀ, ਕਾਸ਼ੀ, ਮਥੁਰਾ, ਬ੍ਰਿੰਦਾਵਨ, ਹਰਿਦੁਆਰ, ਰਿਸ਼ੀਕੇਸ਼, ਕੇਦਾਰਨਾਥ ਅਤੇ ਬਦਰੀਨਾਥ ਤੋਂ ਹੁੰਦੇ ਹੋਏ ਆਖਰ ਹਿਮਾਚਲ ਪ੍ਰਦੇਸ਼ ਦੇ ਸ਼ਾਹਤਲਾਈ ਪਿੰਡ ਵਿੱਚ ਮਾਤਾ ਰਤਨੋ ਦੇ ਘਰ ਮੂਹਰੇ ਆ ਪਹੁੰਚੇ। ਸ਼ਿਵ ਸ਼ਿਵ ਬੋਲੇ ਰਿਹਾ,
भगती तुलाल मेरे मैं ता जोगी चंगे राजा जोड़ी प्रभु नाल तारी अमिये मैनू कहन वालिया आजा सीने नाल लावा करी की मैं सेवा भगती माए भगती गुजारा वारे जावां सदके जावां एनी छोटी उम्र ते एने मिठड़े बोल ते जोगियां वाला पेस वे पुत्रा तू कौन है कित्थों आया है ते कित्थे जाना है माता जी जो सरदा इस जोगी नू खैर पाओ खैर वे सोनिया पुत्ता तेथों ता मैं अपनी जिंद जान भी वार दिया ना ता ओ भी काट है पर तू ए दस तू है कौन माता जी मैं ता एक इंसान हाँ बस उस प्रभु दा भेजी आ रहा ते उस दे हुक्म अनुसार चले जाना बड़िया चंगिया गल्ला करदा है मेरा ता मन ही मोलिया भुख न पाना होवेगा आ अंदर आ तेनों कुछ खिलावा पिलावा किते तेरे वर्गा पुत्र मेरे घर भी होंदा था माता जी मैं भी ता तुहाडे पुत्रा वर्गा ही हां की कहे जोगिया एक बारी फेर बोल पुत्रा फेर बोल जोगिया तू मेरे पुत्र वर्गा नहीं आज तो मेरा धर्म दा पुत्र ही है हां हां माता जी पुत्र ही हां जुग जुग जी मेरी लाल जुग जुग जी ए गल कह के ता तू मेरी वीरान जिंदगी नू महका दिता ते मेरा मेरा दामन खुशियां नाल भर दिता मैनू मेरे जीन दा सहारा मिल गया है मैं तेनू किते नहीं जान देंगी ठीक है मेरी भोलिए माए हुण मैं किते नहीं जावांगा पर मैनू भी कुछ सेवा करन दा मौका दे की सेवा करेगा जोगिया तू तो अजे बहुत न्याणा है माता जी मैं इन्ना भी न्याणा नहीं कि आप जी दिया गौआं भी चरा ना सका आज तो मैं तुहाड़ियां गौआं दा पाली ठीक है चल ठीक है जोगिया ठीक है तू गौआं दा पाली बन जा माता जी मैं हर रोज गौआं चारन जाया करांगा इसे बहाने गुरु दत्तात्रेय जी अते शिव शंकर महाराज जी दा भी सिमरन कर लिया करांगा मैं हुण जावां ना ना पुत्र पहला कुछ खा पी ता ले माता जी मैं कुछ खाना पीना नहीं पहला कुछ काम ता कर लवा चल ठीक है बड़ा ही भोला है तू एह शातलाई पिंड है हुण तू इंज कर गौआं नू ख्याल नाल जंगल वाल लै जा ते ध्यान नाल चरावी किसे दा कोई नुकसान ना होवे ते दोपहर तक मैं तेरे लई ताजी लस्सी ता रोटी लेके आवांगी उदों तक तेनू भुख भी लग जानी है ते अपने हत्थी बुरकियां पावांगी अपने सोने जी पुत दे मुंह विच ठीक है माता जी ठीक है Thank you.
ਬੇਟਾ ਬਾਲਕ ਨਾਥ ਦੇਖ ਤੇਰੇ ਲਈ ਮੈਂ ਤਾਜ਼ੀ ਤਾਜ਼ੀ ਰੋਟੀ ਤੇ ਆਪਣੇ ਇਹਨਾਂ ਹੱਥਾਂ ਨਾਲ ਰਿੜਕ ਕੇ ਲੱਸੀ ਤਾਂ ਮੱਖਣ ਲੈ ਕੇ ਆਈ ਹਾਂ। ਆ ਮੇਰਾ ਪੁੱਤ ਰੋਟੀ ਖਾ ਲੈ। ਮਾਤਾ ਜੀ ਇਹ ਖੇਚਲ ਤੁਸੀਂ ਕਿਉਂ ਕੀਤੀ? ਮੈਨੂੰ ਤਾਂ ਅਜੇ ਭੁੱਖ ਨਹੀਂ ਲੱਗੀ। ਨਾ ਮੇਰਾ ਪੁੱਤ ਇੰਜ ਨਾ ਆਖ, ਸਿਖਰ ਦੁਪਹਿਰਾ ਹੋ ਗਿਆ, ਸਵੇਰ ਦਾ ਤਾਂ ਕੁਝ ਖਾਧਾ ਪੀਤਾ ਨਹੀਂ ਤੇ ਅਜੇ ਵੀ ਕਿੰਨਾ ਭੁੱਖ ਨਹੀਂ। ਹਾਂ ਮਾਤਾ ਜੀ ਬਿਲਕੁਲ ਭੁੱਖ ਨਹੀਂ। ਮਾਂ ਸਦਕੇ ਮਾਂ ਵਾਰੀ ਭੁੱਖ ਕਿਉਂ ਨਹੀਂ ਪੁੱਤ? ਆ ਜਾ ਮੈਂ ਤੈਨੂੰ ਆਪਣੇ ਹੱਥੀ ਖਵਾਉਣੀ ਆ ਤੇ ਆਹ ਜਿਹੜੀ ਸੰਗ ਸ਼ਰਮ ਆ ਨਾ ਸਾਰੀ ਲਾ ਦੇ। ਹੁਣ ਤਾਂ ਆਪਾਂ ਮਾਂ ਪੁੱਤ ਆ ਮਾਂ ਪੁੱਤ। ਠੀਕ ਹੈ ਮੇਰੀ ਪੋਲੀਏ ਮਾਏ, ਪਰ ਮੈਨੂੰ ਭੁੱਖ ਨਹੀਂ ਲੱਗੀ। ਦੇਖ ਬਾਲਕਨਾਥ ਜੇ ਤੂੰ ਬਾਹਲੀ ਜਿੱਦ ਕੀਤੀ ਨਾ ਤੇ ਮੈਂ ਜ਼ਬਰਦਸਤੀ ਖਵਾਵਾਂਗੀ। ਨਹੀਂ ਜ਼ਬਰਦਸਤੀ ਨਹੀਂ, ਚਲੋ ਇੰਜ ਕਰੋ ਇੱਥੇ ਲੱਸੀ ਰੋਟੀ ਰੱਖ ਦੇਵੋ, ਜਦੋਂ ਮੈਨੂੰ ਭੁੱਖ ਲੱਗੇਗੀ ਤਾਂ ਮੈਂ ਆਪ ਹੀ ਖਾ ਲਵਾਂਗਾ। ਹੁਣ ਤੁਸੀਂ ਘਰ ਜਾਓ ਤੇ ਆਰਾਮ ਕਰੋ। ਬੜਾ ਹੀ ਜਿੱਦੀ ਹੈ ਤੂੰ। ਚੱਲ ਠੀਕ ਹੈ, ਆ ਲੱਸੀ ਤਾਂ ਰੋਟੀ ਜ਼ਰੂਰ ਖਾ ਲਵੀਂ ਬੇਟਾ। ਚੰਗਾ ਹੁਣ ਮੈਂ ਚੱਲਦੀ ਹਾਂ। ਸਵਾਮੀ ਇਹ ਬਾਲਕ ਆਪਣੀ ਸ਼ਕਤੀ ਭਗਤੀ ਵਿੱਚ ਸੰਪੂਰਨ ਹੋ ਗਿਆ ਹੈ। ਹੁਣ ਸਮਾਂ ਆ ਗਿਆ ਹੈ, ਤੁਸੀਂ ਇਸ ਨੂੰ ਉਹੀ ਪਹਿਲਾਂ ਵਾਲਾ ਰੂਪ ਦਿਓ ਤਾਂ ਕਿ ਇਹ ਇਸ ਮੋਹ ਮਾਇਆ ਵਿੱਚੋਂ ਨਿਕਲ ਕੇ ਦੁਨਿਆਵੀ ਲੋਕਾਂ ਦਾ ਭਲਾ ਕਲਿਆਣ ਕਰੇ ਤੇ ਆਪਣੀ ਮੰਜ਼ਿਲ ਪ੍ਰਾਪਤ ਕਰ ਸਕੇ ਤੇ ਕਲਯੁਗ ਦਾ ਅਵਤਾਰ ਕਹਾਵੇ। ਜੀ ਸਵਾਮੀ।
ਓ ਸ਼ਾਂਗੂ ਮਾਂਗੂ, ਇਹ ਕਿਹਦੀਆਂ ਗਾਈਆਂ ਸੀ? ਓ ਚਾਚਾ, ਇਹ ਰਤਨੋ ਦੀਆਂ ਗਾਈਆਂ ਸੀ। ਓ ਬਹਿ ਗਿਆ ਬੇੜਾ ਰਤਨੋ ਦਾ, ਸਾਡੇ ਸਾਰੇ ਖੇਤ ਉਜਾੜ ਦਿੱਤੇ। ਓ ਚਾਚਾ, ਹੁਣ ਕੀ ਕਰੀਏ? ਹੁਣ ਕੀ ਕਰਨਾ, ਮੁਖੀਏ ਕੋਲ ਚੱਲਦੇ ਆ, ਮੁਖੀਏ ਨੂੰ ਨਾਲ ਲੈ ਕੇ ਰਤਨੋ ਕੋਲ ਜਾਵਾਂਗੇ। ਚਲੋ ਫਿਰ ਚਲੀਏ। ਚਲੋ। ਉਹ ਬਹਿ ਗਿਆ ਬੇੜਾ ਰਤਨੋ ਦਾ, ਸਾਡੇ ਖੇਤ ਉਜਾੜ ਦੇ। ਗੱਲ ਸੁਣ ਕੇ ਜਾਈ। ਕੀ ਗੱਲ ਹੋਈ ਜਿਮੀਦਾਰੋ? ਰਤਨੋ, ਇਹ ਪੁੱਛ ਕੀ ਨਹੀਂ ਹੋਇਆ? ਚੱਲ ਸਾਡੇ ਨਾਲ, ਆਪ ਚੱਲ ਕੇ ਵੇਖ। ਕਿੱਥੇ ਚੱਲਾਂ, ਕੀ ਦੇਖਾਂ, ਕੁਛ ਤਾਂ ਦੱਸੋ। ਤੇਰੇ ਪਾਲੀ ਨੇ ਨਾ? ਹਾਂ ਹਾਂ, ਕੀ ਕੀਤਾ ਮੇਰੇ ਪਾਲੀ ਨੇ, ਮੇਰੇ ਬਾਲਕ ਨੇ? ਤੇਰੇ ਬਾਲਕ ਨਾਥ ਨੇ ਗਊਆਂ ਨੂੰ ਸਾਡੇ ਖੇਤਾਂ ਵਿੱਚ ਵੜ ਕੇ ਸਾਰੀਆਂ ਫਸਲਾਂ ਖਵਾ ਦਿੱਤੀਆਂ। ਦੱਸ ਕਿੱਥੇ ਹੈ ਬਾਲਕ ਤੇਰਾ? ਜਿਮੀਦਾਰੋ, ਇਹ ਨਹੀਂ ਹੋ ਸਕਦਾ, ਮੇਰਾ ਬਾਲਕ ਐਡੀ ਵੱਡੀ ਗਲਤੀ ਨਹੀਂ ਕਰ ਸਕਦਾ। ਨਾ, ਅਸੀਂ ਸਾਰੇ ਝੂਠ ਬੋਲਦੇ ਹਾਂ, ਚੱਲ ਸਾਡੇ ਨਾਲ ਹੀ, ਅੱਖੀ ਚੱਲ ਕੇ ਦੇਖ ਲੈ ਆਪੇ ਹੀ। ਹਾਂ ਹਾਂ, ਚੱਲਦੀ ਆ, ਜੇ ਗੱਲ ਝੂਠ ਹੋਈ ਨਾ ਤਾਂ ਫੇਰ ਵੇਖਿਓ, ਮੇਥੋਂ ਬੁਰਾ ਕੋਈ ਨਹੀਂ। ਚੰਗਾ ਚੰਗਾ, ਚੱਲ ਤੇ ਸਹੀ, ਤੈਨੂੰ ਆਪੇ ਪਤਾ ਲੱਗ ਜੂ। ਨਾ ਹੁਣ ਦੱਸ, ਆ ਛਾਂਗੂ ਮਾਂਗੂ ਝੂਠ ਬੋਲਦੇ ਆ? ਚੰਗਾ ਚੰਗਾ, ਚੱਲਦੇ ਆ। ਹਾਂ ਹਾਂ ਰਤਨੋ, ਦੱਸ ਕਿੱਥੇ ਹੈ ਤੇਰਾ ਪਾਲੀ, ਅਸੀਂ ਜਾ ਕੇ ਖੁਦ ਉਹਦੇ ਨਾਲ ਗੱਲ ਕਰਦੇ ਆ। ਹਾਂ ਹਾਂ, ਚਲੋ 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 ਆ ਜਾਓ। ਚਲੋ, ਕੋਈ ਨੀ, ਦੇਖ ਲੈਂਦੇ ਆ। ਬਾਲਕ ਆ ਬੈਠਾ। ਓ ਬਾਲਕਨਾਥ, ਬਾਲਕਾ, ਓ ਬਾਲਕਨਾਥ ਜੀ, ਮਾਤਾ ਜੀ, ਤੁਸੀਂ ਵੇ, ਤੂੰ ਆ ਕੀ ਪਾਣਾ ਵਰਤਾਤਾ? ਪਾਣਾ? ਮਾਤਾ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਜੋਗੀਆ, ਤੂੰ ਤਾਂ ਮੈਨੂੰ ਇਹਨਾਂ ਜ਼ਿਮੀਦਾਰਾਂ ਮੋਹਰੇ ਮੂੰਹ ਦੇਣ ਜੋਗੀ ਨਹੀਂ ਛੱਡਿਆ। ਤੈਨੂੰ ਮੈਂ ਹਮੇਸ਼ਾ ਸਮਝਾਉਂਦੀ ਰਹੀ ਕਿ ਗਊਆਂ ਨੂੰ ਖਿਆਲ ਨਾ ਚਰਾਵੀਂ, ਕੋਈ ਉਲਾਂਭਾ ਨਾ ਆ ਜੇ, ਪਰ ਤੂੰ ਕਰਤੀ ਨਾ ਉਹੀ ਗੱਲ। ਮਾਤਾ ਜੀ, ਮੈਂ ਤਾਂ ਹਮੇਸ਼ਾ ਆਪ ਜੀ ਦਾ ਹੁਕਮ ਭੁਗਾਇਆ ਏ। ਓਏ ਪਾਲੀਆ, ਜੇ ਤੂੰ ਹੁਕਮ ਭੁਗਾਇਆ ਤੇ ਗਊਆਂ ਨੂੰ ਖੇਤਾਂ 'ਚ ਅਸੀਂ ਵਾੜਿਆ, ਆਪਣਾ ਉਜਾੜਾ ਅਸੀਂ ਆਪ ਪਾ ਲਿਆ। ਬੋਲ, ਮੈਨੂੰ ਤਾਂ ਤੁਹਾਡੀ ਕੁਝ ਸਮਝ ਨਹੀਂ ਆ ਰਹੀ, ਤੁਸੀਂ ਕੀ ਕਹਿ ਰਹੇ ਹੋ? ਸਮਝਾ ਤਾਂ ਤੁਹਾਨੂੰ ਦੇਵਾਂਗੇ, ਜਦੋਂ ਤੁਹਾਨੂੰ ਦੋਹਾਂ ਨੂੰ ਫੜ ਕੇ ਬਾੜਸਰ ਥਾਣੇ ਵਿੱਚ ਬੰਦ ਕਰਾਇਆ। ਹੁਣ ਤਾਂ ਸਾਡੇ ਕੀਤੇ ਨੁਕਸਾਨ ਦਾ ਹਰਜਾਨਾ ਤੁਹਾਨੂੰ ਭਰਨਾ ਹੀ ਪੈਣਾ। ਹਾਏ ਓ ਮੇਰੇ ਰੱਬਾ, ਇਹ ਮੈਂ ਕੀ ਸੁਣ ਰਹੀ ਆ? ਬਾਲਕਨਾਥ, ਆਪ ਤਾਂ ਤੂੰ ਸਮਾਧੀ ਲਾ ਕੇ ਬੈਠਾ ਤੇ ਗਊਆਂ ਫਸਲਾਂ ਚੱਲ ਰਹੀਆਂ ਨੇ,
ਇਹ ਜ਼ਿਮੀਦਾਰ ਸਾਨੂੰ ਬੇਇੱਜ਼ਤ ਨਹੀਂ ਕਰਨਗੇ ਤਾਂ ਹੋਰ ਕੀ ਕਰਨਗੇ। ਮਾਤਾ ਜੀ, ਇਹ ਸਭ ਝੂਠ ਹੈ। ਹਾਂ ਹਾਂ, ਇਹ ਸਭ ਝੂਠੇ ਨੇ, ਮੈਂ ਵੀ ਝੂਠੀ ਹਾਂ, ਇੱਕ ਤੂੰ ਹੀ ਸੱਚਾ ਹੈ। ਵੇ ਕੁਛ ਤਾਂ ਸੰਗ ਕਰ ਮੇਰੇ ਇਸ ਧੋਲੇ ਝਾਟੇ ਦਾ। ਮੈਂ ਤਾਂ ਤੈਨੂੰ ਬਹੁਤ ਨਿਆਣਾ, ਬੀਬਾ ਰਾਣਾ ਤੇ ਅਣਭੋਲ ਸਮਝਦੀ ਸਾਂ, ਪਰ ਤੂੰ ਤਾਂ ਕਮਾਲ ਹੀ ਕਰਤੀ, ਝੂਠ ਵੀ ਬੋਲਦਾ ਹੈ। ਮਾਤਾ ਜੀ, ਮੈਂ ਝੂਠ ਕਿਉਂ ਬੋਲਾਂਗਾ? ਬਾਲਕਾ, ਅੱਜ ਤੂੰ ਮੇਰਾ ਭਰੀ ਪੰਚਾਇਤ ਵਿੱਚ ਸਿਰ ਝੁਕਾਤਾ, ਮੈਨੂੰ ਬੋਲਣ ਜੋਗੀ ਨਹੀਂ ਛੱਡਿਆ। ਹੁਣ ਮੈਂ ਇਹਨਾਂ ਦੇ ਕੀਤੇ ਨੁਕਸਾਨ ਦੀ ਭਰਪਾਈ ਕਿਵੇਂ ਕਰਾਂਗੀ? ਮੇਰੇ ਗਰੀਬਣੀ ਦੇ ਪੱਲੇ ਹੈ ਹੀ ਕੀ? ਇਹਦੇ ਨਾਲੋਂ ਤਾਂ ਮੈਂ ਮਰ ਜਾਵਾਂ ਤਾਂ ਹੀ ਚੰਗਾ। ਮੈਂ ਤਾਂ ਉਸ ਵੇਲੇ ਨੂੰ ਪਛਤਾਉਂਦੀ ਹਾਂ ਜਦੋਂ ਮੈਂ ਤੈਨੂੰ ਆਪਣੀਆਂ ਗਊਆਂ ਦਾ ਪਾਲੀ ਬਣਾਇਆ, ਤੈਨੂੰ ਪੁੱਤ ਬਣਾਇਆ। ਤੂੰ ਗਊਆਂ ਦਾ ਪਾਲੀ ਬਣ ਜਾ, ਤੂੰ ਮੇਰੇ ਪੁੱਤਰ ਵਰਗਾ ਨਹੀਂ, ਅੱਜ ਤੋਂ ਮੇਰਾ ਧਰਮ ਦਾ ਪੁੱਤਰ ਹੀ ਹੈ। 12 ਸਾਲ ਮੈਂ ਤੇਰੀ ਸੇਵਾ ਕੀਤੀ, ਤੈਨੂੰ ਰੋਟੀਆਂ ਖਵਾਈਆਂ, ਤੈਨੂੰ ਲੱਸੀਆਂ ਪਿਆਈਆਂ, ਕੀ ਨਹੀਂ ਕੀਤਾ ਮੈਂ ਤੇਰੇ ਲਈ? ਕੀ ਕਮੀ ਸੀ ਮੇਰੇ ਪਿਆਰ ਵਿੱਚ? ਆਖਰ ਤੂੰ ਬਗਾਨਾ ਹੀ ਨਿਕਲਿਆ ਨਾ। ਜੇ ਸਮਾਧੀਆਂ ਲਾਉਣੀਆਂ ਸੀ ਤਾਂ ਗਊਆਂ ਜ਼ਰੂਰ ਚਰਾਉਣੀਆਂ ਸੀ। ਬਸ ਮਾਤਾ ਜੀ, ਹੁਣ ਹੋਰ ਕੁਝ ਨਾ ਕਹਿਣਾ। ਤੂੰ ਕੁਝ ਕਹਿਣ ਜੋਗੀ ਛੱਡਿਆ ਮੈਨੂੰ, ਜਾ ਦੂਰ ਹੋ ਜਾ ਮੇਰੀਆਂ ਅੱਖਾਂ ਤੋਂ, ਮੈਨੂੰ ਹੋਰ ਗੁੱਸਾ ਨਾ ਚੜਾ। ਤੇਰੇ ਵਰਗੇ ਨਿਕੰਬੇ ਪਾਲੀ ਤੋਂ ਤਾਂ ਮੈਂ ਉੱਦਾਂ ਹੀ ਚੰਗੀ, ਸਾਰੇ ਪਿੰਡ 'ਚ ਮੇਰਾ ਨੱਕ ਕਟਵਾਤਾ, ਹੁਣ ਮੈਂ ਇਹਨਾਂ ਜ਼ਿਮੀਦਾਰਾਂ ਨੂੰ ਕੀ ਜਵਾਬ ਦੇਵਾਂ? ਮਾਤਾ ਜੀ, ਜਵਾਬ ਇਹਨਾਂ ਨੂੰ ਤੁਸੀਂ ਨਹੀਂ, ਜਵਾਬ ਇਹਨਾਂ ਨੂੰ ਮੈਂ ਦਿੰਨਾ। ਓਏ ਜੋਗੀਆ, ਤੂੰ ਕੀ ਜਵਾਬ ਦੇਵੇਂਗਾ? ਹਰਜਾਨਾ ਤੇ ਹੁਣ ਭਰਨਾ ਹੀ ਪੈਣਾ। ਕਿਉਂ ਬਈ? ਹਾਂ, ਭਰਨਾ ਪੈਣਾ। ਪਹਿਲਾਂ ਤੁਸੀਂ ਚੱਲ ਕੇ ਆਪਣਾ ਨੁਕਸਾਨ ਤਾਂ ਦਿਖਾਓ। ਹਾਂ ਹਾਂ, ਚੱਲ ਤੂੰ ਵੀ ਕਰ ਲੈ ਤਸੱਲੀ ਚੱਲ ਕੇ। ਚਲੋ ਚਲੋ ਚਲੋ, ਚਲੀਏ। ਆਜੋ ਆਜੋ, ਚੱਲ ਵੇਖ ਆਪ ਜਾ ਕੇ। ਹਾਂ ਚੱਲ ਰਤਨਾ, ਚੱਲ ਚੱਲ ਚੱਲ। ਤੁਹਾਨੂੰ ਕਿਤੇ ਭੁਲੇਖਾ ਤਾਂ ਨਹੀਂ ਸੀ ਪਿਆ? ਨਾ ਨਾ ਮੁਖੀਆ ਜੀ, ਅਸੀਂ ਸੱਚ ਕਹਿੰਦੇ ਆ, ਅਸੀਂ ਝੂਠ ਨਹੀਂ ਬੋਲਦੇ। ਓਏ ਕਿਵੇਂ ਹੋ ਸਕਦਾ? ਆ ਤਾਂ ਬਈ ਕਮਾਲ ਹੀ ਹੋ ਗਿਆ। ਉਹ ਮੈਨੂੰ ਤਾਂ ਲੱਗਦਾ ਇਹ ਬਾਲਕ ਕੋਈ ਜਾਦੂਗਰ ਏ ਜਾਂ ਕੋਈ ਅਵਤਾਰੀ ਏ। ਬਈ ਮੈਨੂੰ ਤਾਂ ਆਪ ਇਦਾਂ ਹੀ ਲੱਗਦਾ। ਜੋਗੀਆ, ਆ ਤਾਂ ਕਮਾਲ ਹੀ ਹੋ ਗਈ, ਇਹ ਤਾਂ ਤੇਰੀ ਹੀ ਕੋਈ ਕਰਾਮਾਤ ਲੱਗਦੀ ਏ। ਮਾਤਾ ਜੀ, ਮੈਂ ਕੋਈ ਕਰਾਮਾਤੀ ਨਹੀਂ, ਇਹ ਤਾਂ ਮੇਰੇ ਸ਼ਿਵ ਸ਼ੰਕਰ ਦੀ ਲੀਲਾ ਏ। ਬਾਲਕਨਾਥ, ਗੁੱਸੇ ਵਿੱਚ ਮੇਥੋਂ ਬਹੁਤ ਵੱਧ ਘੱਟ ਬੋਲਿਆ ਗਿਆ, ਮੈਨੂੰ ਮਾਫ ਕਰ ਦੇ, ਮੇਥੋਂ ਗਲਤੀ ਹੋ ਗਈ, ਅਸਲ ਵਿੱਚ ਮੈਂ ਤੈਨੂੰ ਪਹਿਚਾਣ ਨਹੀਂ ਸਕੀ। ਹਾਂ ਹਾਂ ਜੋਗੀਆ, ਸਾਨੂੰ ਵੀ ਮਾਫ ਕਰ ਦੇ, ਅਣਜਾਣ ਪੁਣੇ 'ਚ ਸਾਤੋਂ ਵੀ ਗਲਤੀ ਹੋ ਗਈ, ਤੂੰ ਤਾਂ ਸੱਚਮੁੱਚ ਹੀ ਕੋਈ ਰੱਬੀ ਰੂਪ ਹੈ। ਜੋਗੀਆ, ਸਾਤੋਂ ਬਹੁਤ ਵੱਡੀ ਭੁੱਲ ਹੋ ਗਈ, ਸਾਨੂੰ ਮਾਫ ਕਰ ਦਿਓ ਬਾਬਾ ਜੀ, ਮਾਫ ਕਰ ਦਿਓ। ਬਾਬਾ ਜੀ, ਸਾਨੂੰ ਵੀ ਮਾਫ ਕਰ ਦਿਓ, ਸਾਨੂੰ ਮਾਫ ਕਰ ਦਿਓ। ਬਾਬਾ ਜੀ, ਸਾਨੂੰ ਵੀ ਮਾਫ ਕਰ ਦਿਓ, ਸਾਨੂੰ ਵੀ ਕਰ ਦਿਓ ਮਾਫ। ਬਾਬਾ ਜੀ, ਸਾਨੂੰ ਵੀ ਮਾਫ ਕਰ ਦਿਓ, ਮਾਫ ਕਰ ਦਿਓ। ਭੈਣ ਰਤਨੋ, ਸਾਡੇ ਤੋਂ ਬਹੁਤ ਗੁਨਾਹ ਹੋਏ ਨੇ, ਮਾਫ ਕਰ ਦਿਓ, ਮਾਫ ਕਰ ਦਿਓ ਬਾਬਾ ਜੀ, ਮਾਫ ਕਰ ਦਿਓ। ਬਾਲਕਨਾਥ,
ਹੁਣ ਜੋ ਹੋਣਾ ਸੀ ਹੋ ਗਿਆ, ਮੁੜ ਕੇ ਅਜਿਹਾ ਕਦੇ ਨਹੀਂ ਹੋਵੇਗਾ। ਤੂੰ ਗੁੱਸਾ ਨਾ ਕਰੀ ਮੇਰਾ ਪੁੱਤ, ਆ ਚੱਲ ਘਰ ਨੂੰ ਚੱਲੀਏ ਤੇ ਆ ਗਊਆਂ ਨੂੰ ਵੀ ਘਰ ਵੱਲ ਮੋੜ ਲੈ। ਮਾਤਾ ਜੀ, ਹੁਣ ਮੈਂ ਤੁਹਾਡੇ ਨਾਲ ਘਰ ਕਦੇ ਨਹੀਂ ਜਾਣਾ। ਤੁਹਾਡਾ ਤੇ ਮੇਰਾ ਹਿਸਾਬ ਇੰਨਾ ਹੀ ਸੀ, ਜੋ ਅੱਜ ਪੂਰਾ ਹੋ ਗਿਆ, ਹੁਣ ਮੈਂ ਕਿਤੇ ਹੋਰ ਚਲਾ ਜਾਵਾਂਗਾ। ਨਾ ਨਾ ਜੋਗੀਆ, ਤੂੰ ਕਿਤੇ ਨਹੀਂ ਜਾਵੇਂਗਾ, ਤੇਰੇ ਬਿਨਾ ਮੈਂ ਤੜਪ ਤੜਪ ਕੇ ਮਰ ਜਾਵਾਂਗੀ। ਮਾਤਾ ਜੀ, ਹੁਣੇ ਤਾਂ ਤੁਸੀਂ ਕਹਿੰਦੇ ਸੀ ਜਾ ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ, ਨਾਲੇ 12 ਸਾਲ ਦੀ ਲੱਸੀ ਰੋਟੀ ਦੇ ਵੀ ਮੇਣੇ ਮਾਰ ਦਿੱਤੇ। ਵਾਹ ਨੀ ਮੇਰੀ ਇਹ ਭੋਲੀਏ ਮਾਏ, ਕਮਾਲ ਹੈ ਤੇਰੀ ਮਮਤਾ ਤੇ ਤੇਰਾ ਪਿਆਰ। ਜੋਗੀਆ, ਮੈਥੋਂ ਗੁੱਸੇ ਵਿੱਚ ਮੇਣੇ ਤਾਨੇ ਵੱਜ ਗਏ, ਮੇਰੇ ਦਿਲ 'ਚ ਕੁਛ ਨਹੀਂ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਪੈਰ ਫੜਦੀ ਹਾਂ। ਮਾਤਾ ਜੀ, ਅਜੇ ਹੋਰ ਦੇਖੋ। ਨੇ ਤੁਹਾਡੀਆਂ 12 ਸਾਲ ਦੀਆਂ ਰੋਟੀਆਂ। ਤੇ ਆ ਪਈ ਹੈ ਤੁਹਾਡੀ 12 ਸਾਲ ਦੀ ਲੱਸੀ। ਹਾਲੇ 12 ਸਾਲਾਂ ਦੀਆਂ ਸੁੱਕੀ ਲੱਸੀ ਰੋਟੀਆਂ ਮਾਂ ਨਾਲੇ ਚੰਗਾ ਮਾਤਾ ਜੀ, ਹੁਣ ਮੈਂ ਚੱਲਦਾ। ਨਹੀਂ ਪਲਕਨਾਥ, ਵੇ ਪੁੱਤਰਾ, ਮੈਨੂੰ ਛੱਡ ਕੇ ਨਾ ਜਾ। ਮਾਤਾ ਜੀ, ਹੁਣ ਤਾਂ ਜਾਣ ਦਾ ਸਮਾਂ ਆ ਗਿਆ ਏ, ਜਾਣਾ ਹੀ ਪੈਣਾ। ਤੋਂ ਵੀ ਨਾ ਝੁਕਵੇ ਇੱਕ ਵਾਰੀ ਜੇ ਟੁੱਟ ਜਾ।
माता जी, तुसी अपना की हाल बना लिया है? तुसी क्यों रोंदे हो? तुहाडा ते मेरा हिसाब ही इन्ना सी। बालकनाथ,
मैं तेरे बिना रह नहीं सकती, मैनू माफ कर दे, मैनू माफ कर दे जोगिया, मैं तेरे पैर फड़दी हाँ। जे तू अजे भी मैनू माफ ना किता तो मैं भुख न पानी रह के अपनी जान गवा लेनी है। इन्हां गऊआं वल वेख, ये भी नहीं कुछ खांदियां। माता जी हुण की हो सकता है? हुण मैं तेनू किते नहीं जान देंगी, तू मेरे कोल ही रह। माता जी इंज नहीं हो सकता। बालकनाथ तेनू देखे बिना मैं जी नहीं सकती, तू मैनू अपने हथी मार मुका ते इन्हां गऊआं नू भी खत्म कर दे। जे ए गल है ता माता जी तुसी इंज करो, आ नजदीक ही करूना झाड़ीए, मैं हुण उत्थे ही रहा करांगा, तुसी मैनू उत्थे आके मिल जाया करो, नाले गऊआं नू भी लै आउणा, मैं गऊ सेवा भी करदा रवांगा, भगती भी करदा रवांगा, इसे बहाने तुहानू भी मिल लवांगा। हाँ जोगिया ਇਹ ਗੱਲ ਠੀਕ ਹੈ। ਚੰਗਾ ਮਾਤਾ ਜੀ ਹੁਣ ਮੈਂ ਚੱਲਦਾ। शुक्राना करिए दुख वेले अर्दास।
ਉਸ ਜੋਗੀ ਤੋਂ ਰਹਿਣ ਮਿਲਦੀਆਂ ਉੱਚੀਆਂ ਸੁੱਚੀਆਂ ਦਾਤਾਂ ਇਸ ਦੀ ਰਹਿਮਤ ਦੇ ਨਾਲ ਹੁੰਦੀਆਂ ਨੂਰ ਦੀਆਂ ਬਰਸਾਤਾਂ ਸ਼ੁਕਰਾਨਾ ਕਰੀਏ ਦੁੱਖ ਵੇਲੇ ਅਰਦਾਸ ਪਾਰਥੀਨਾਥ ਜੀ ਗੁਰੂਦੇਵ ਕੇਦਾਰਨਾਥ ਜੀ ਮਹਾਰਾਜ ਅੱਜ ਜਿਸ ਬਾਬਾ ਬਾਲਕਨਾਥ ਦੀ ਇੰਨੀ ਸ਼ੋਭਾ ਸੁਣੀ ਹੈ ਇਹ ਕੌਣ ਹੈ ਕਿੱਥੇ ਰਹਿੰਦਾ ਹੈ ਮਹਾਰਾਜ ਇਹ ਬਾਲਕ ਜੋ ਮਸਾਂ 12 ਕੁ ਸਾਲ ਦਾ ਹੈ ਇੱਥੇ ਨੇੜੇ ਗੁਰੂਨਾ ਝਾੜੀ ਵਿਖੇ ਰਹਿੰਦਾ ਹੈ ਬਾਲਕਨਾਥ ਹੈ ਉਸਦਾ ਨਾਮ ਮਹਾਰਾਜ ਲੋਕ ਕਹਿੰਦੇ ਨੇ ਉਹ ਬਾਲਕ ਬੜਾ ਹੀ ਮਹਾਨ ਤੇ ਸ਼ਕਤੀਸ਼ਾਲੀ ਏ ਮਹਾਰਾਜ ਉਸ ਬਾਲਕ ਨੇ ਬਿਨਾਂ ਕੁਝ ਖਾਧੇ ਪੀਤੇ ਇੱਕ ਬੁੱਢੀ ਰਤਨੋ ਦੀਆਂ 12 ਸਾਲ ਗਊਆਂ ਚਰਾਈਆਂ ਨੇ ਤੇ ਨਾਲੇ 12 ਸਾਲ ਦੀ ਲੱਸੀ ਰੋਟੀ ਜਿਉਂ ਦੀ ਤਿਉਂ ਕੱਢ ਕੇ ਵਿਖਾ ਦਿੱਤੀ ਅੱਛਾ ਇਹੋ ਜਿਹਾ ਹੈ ਉਹ ਬਾਲਕ ਜੀ ਹਾਂ ਗੁਰੂ ਜੀ ਸੁਣਿਆ ਉਸ ਬਾਲਕ ਨੇ ਇੱਥੋਂ ਦੇ ਜ਼ਿਮੀਦਾਰਾਂ ਦੀਆਂ ਉੱਜੜੀਆਂ ਹੋਈਆਂ ਫਸਲਾਂ ਹਰੀਆਂ ਭਰੀਆਂ ਕਰਕੇ ਦਿਖਾਈਆਂ ਨੇ ਸੱਚਮੁੱਚ ਉਹ ਕੋਈ ਚਮਤਕਾਰੀ ਤੇ ਬੜਾ ਸ਼ਕਤੀਸ਼ਾਲੀ ਬਾਲਕ ਹੈ ਮੈਂ ਉਸ ਬਾਲਕ ਨੂੰ ਮਿਲਣਾ ਚਾਹੁੰਦਾ ਤੇ ਦੇਖਣਾ ਚਾਹੁੰਦਾ ਕਿ ਉਹ ਬਾਲਕ ਕੌਣ ਹੈ ਆਪਣੀ ਤੁਛ ਜਿਹੀ ਸ਼ਕਤੀ ਦਾ ਵਿਖਾਵਾ ਕਰਕੇ ਲੋਕਾਂ ਨੂੰ ਮਗਰ ਲਾਈ ਫਿਰਦਾ ਹੈ ਜਾਓ ਉਸ ਬਾਲਕ ਨੂੰ ਮੇਰੇ ਆਉਣ ਦੀ ਖਬਰ ਵੀ ਦਿਓ ਜੋ ਹੁਕਮ ਗੁਰੂਦੇਵ ਹਾਂ ਇਹ ਵੀ ਕਹਿਣਾ ਕਿ ਮਹਾਨ ਗੁਰੂ ਗੁਰੂ ਗੋਰਖਨਾਥ ਗੁਰੂ ਗੋਰਖਨਾਥ ਗੁਰੂ ਗੋਰਖਨਾਥ ਤੈਨੂੰ ਮਿਲਣਾ ਚਾਹੁੰਦੇ ਨੇ ਜਿਸ ਵੀ ਚੇਲੇ ਨੂੰ ਨਾਲ ਲੈ ਜਾਣਾ ਚਾਹੋ ਲੈ ਜਾਓ ਅਸੀਂ ਪੂਰੀ ਮੰਡਲੀ ਸਮੇਤ ਤੁਹਾਡੇ ਮਗਰ ਹੀ ਆ ਰਹੇ ਹਾਂ ਸਤ ਬਚਨ ਮਹਾਰਾਜ ਸ਼ਕਤੀਸ਼ਾਲੀਏ ਗੁਰੂ ਮਛੰਦਰ ਨਾਥ ਦੀ ਜੈ ਗੁਰੂ ਗੋਰਖਨਾਥ ਦੀ ਜੈ ਗੁਰੂ ਮਛੰਦਰ ਨਾਥ ਦੀ ਜੈ ਗੁਰੂ ਗੋਰਖਨਾਥ ਦੀ ਜੈ ਗੋਰਖਨਾਥ ਦੀ ਜੈ ਗੁਰੂ ਗੋਰਖਨਾਥ ਦੀ ਜੈ ਗੁਰੂ ਗੋਰਖਨਾਥ ਦੀ ਜੈ ਗੁਰੂ ਗੋਰਖਨਾਥ ਦੀ ਜੈ ਨਮਾ ਸ਼ਿਵਾਯ ਬਾਲਕਨਾਥ ਜੀ ਬਾਲਕਨਾਥ ਜੀ ਅਸੀਂ ਆਪ ਜੀ ਦੀ ਬਹੁਤ ਸ਼ੋਭਾ ਸੁਣੀ ਅਸੀਂ ਨਾਥਾਂ ਦੇ ਨਾਥ ਗੁਰੂ ਗੋਰਖਨਾਥ ਜੀ ਦੇ ਚੇਲੇ ਹਾਂ ਬਾਲਕਨਾਥ ਜੀ ਅੱਜ ਤੁਹਾਨੂੰ ਮਿਲਣ ਵਾਸਤੇ ਗੁਰੂ ਗੋਰਖਨਾਥ ਜੀ ਸਮੇਤ ਮੰਡਲੀ ਆਪ ਆ ਰਹੇ ਨੇ ਤੁਹਾਡੇ ਕੋਲ
ਫੇਰ ਤਾਂ ਧੰਨ ਭਾਗ ਸਾਡੇ, ਗੁਰੂ ਗੋਰਖਨਾਥ ਜੀ ਮੈਨੂੰ ਮਿਲਣ ਆ ਰਹੇ ਨੇ। ਬਾਲਕਨਾਥ ਜੀ ਆਓ, ਦੇਖੋ ਆਓ, ਦੇਖੋ ਗੁਰੂ ਜੀ ਸਮੇਤ ਮੰਡਲੀ ਆਹੀ। ਗੋਰਖਨਾਥ ਦੀ ਜੈ, ਗੁਰੂ ਗੋਰਖਨਾਥ ਦੀ ਜੈ, ਗੁਰੂ ਮਛੰਦਰ ਨਾਥ ਦੀ ਜੈ, ਗੁਰੂ ਗੋਰਖਨਾਥ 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 ਦੀ ਜੈ। ਮੈਂ ਨਾਥਾਂ ਦੇ ਨਾਥ ਮਹਾਨ ਗੁਰੂ ਗੋਰਖਨਾਥ ਜੀ ਨੂੰ ਪ੍ਰਣਾਮ ਕਰਦਾ ਹਾਂ। ਜੀਵਤ ਰਹੋ ਬੱਚਾ। ਮਹਾਰਾਜ ਆਓ ਆਸਣ ਗ੍ਰਹਿਣ ਕਰੋ। ਬੇਟਾ ਬਾਲਕਨਾਥ, ਅਸੀਂ ਪੈਂਡੇ ਦੇ ਬਹੁਤ ਥੱਕੇ ਟੁੱਟੇ ਹੋਏ ਆ। ਆ ਪੂਰੀ ਮੰਡਲੀ ਭੁੱਖ ਤੇ ਪਿਆਸ ਨਾਲ ਵਿਆਕੁਲ ਹੈ, ਇਹਨਾਂ ਲਈ ਕੁਝ ਖਾਣ ਪੀਣ ਦਾ ਪ੍ਰਬੰਧ ਕਰੋ। ਮਹਾਰਾਜ ਤੁਸੀਂ ਖੁਦ ਜਾਣੀ ਜਾਣੋ, ਮੈਂ ਅੰਨ ਜਲ ਗ੍ਰਹਿਣ ਕਦੇ ਆਪ ਨਹੀਂ ਕਰਦਾ ਤੇ ਨਾ ਹੀ ਕਦੇ ਪਿੰਡੋਂ ਮੰਗਣ ਗਿਆ ਹਾਂ। ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਗਊਆਂ ਦਾ ਦੁੱਧ ਪਿਆ ਕੇ ਰਜਾ ਸਕਦਾ ਹਾਂ। ਬਾਲਕਨਾਥ, ਇੰਜ ਪਿੰਗ ਬਲੇਵੇਂ ਪਾਉਣ ਦੀ ਕੀ ਲੋੜ ਹੈ, ਉਂਝ ਹੀ ਜਵਾਬ ਦੇ ਛੱਡਦਾ ਕਿ ਮੈਂ ਭੋਜਨ ਨਹੀਂ ਛਕਾ ਸਕਦਾ, ਅਸੀਂ ਕਿਤੇ ਹੋਰ ਛਕ ਲਾਂਗੇ। ਨਹੀਂ ਨਹੀਂ ਮਹਾਰਾਜ, ਗੁਰੂ ਜੀ ਦਾ ਹੁਕਮ ਹੈ ਕਿ ਦਰ ਤੇ ਆਇਆ ਸਾਧੂ ਸੰਤ ਕਦੇ ਨਿਰਾਸ਼ ਹੋ ਕੇ ਨਹੀਂ ਜਾਣਾ ਚਾਹੀਦਾ। ਬਾਲਕਨਾਥ, ਸਾਨੂੰ ਤਾਂ ਤੂੰ ਨਿਰਾਸ਼ ਹੀ ਕਰ ਰਿਹਾ ਹੈ। ਨਹੀਂ ਨਹੀਂ ਮਹਾਰਾਜ, ਜੇ ਤੁਸੀਂ ਕਹੋ ਤਾਂ ਮੈਂ ਪਹਿਲਾਂ ਤੁਹਾਨੂੰ ਦੁੱਧ ਛਕਾ ਦਿੰਨਾ ਹਾਂ, ਅਗਰ ਫੇਰ ਵੀ ਭੋਜਨ ਦੀ ਲੋੜ ਪਈ ਤਾਂ ਮੈਂ ਉਹ ਵੀ ਪ੍ਰਬੰਧ ਕਰ ਲਵਾਂਗਾ। ਠੀਕ ਹੈ ਬਾਲਕਨਾਥ, ਮੇਰੇ ਚੇਲੇ ਸੁੱਚੀ ਚੀਜ਼ ਹੀ ਖਾਂਦੇ ਪੀਂਦੇ ਹਨ, ਜੇ ਤੂੰ ਇਹਨਾਂ ਨੂੰ ਸੁੱਚਾ ਦੁੱਧ ਪਿਆ ਕੇ ਰਜਾ ਸਕੇ ਤਾਂ ਮੈਂ ਸਮਝਾਂਗਾ ਕਿ ਤੂੰ ਗੁਰੂ ਗੋਰਖਨਾਥ ਦਾ ਮਾਣ ਰੱਖਿਆ ਹੈ। ਉਹ ਦੁੱਧ ਬੱਚਿਆਂ ਦਾ ਵੀ ਜੂਠਾ ਨਹੀਂ ਹੋਣਾ ਚਾਹੀਦਾ। ਬਾਲਕਨਾਥ, ਆ ਫੜ ਚਿੱਪੀ ਤੇ ਇਸ ਦੇ ਵਿੱਚ ਦੁੱਧ ਲੈ ਕੇ ਆਓ। ਸਤ ਬਚਨ ਮਹਾਰਾਜ। ਜੈ ਗੁਰੂ ਦਤਾਤਰੇ। ਓਮ ਨਮਃ ਸ਼ਿਵਾਏ, ਓਮ ਨਮਃ ਸ਼ਿਵਾਏ, ਓਮ ਨਮਃ ਸ਼ਿਵਾਏ। ਕਮਾਲ ਹੋ ਗਈ ਗੁਰੂ ਜੀ, ਗੁਰੂ ਜੀ ਕਮਾਲ ਹੋ ਗਈ। ਉਹ ਦੇਖੋ ਅੰਸਰ ਗਊ ਦੇ ਥਣਾਂ ਚੋਂ ਦੁੱਧ ਦੀਆਂ ਤਾਰਾਂ ਆਪਣੇ ਆਪ ਵਗਣ ਲੱਗ ਪਈਆਂ। ਵਾਕਿਆ ਹੀ ਇਹ ਕੋ ਕਰਾਮਾਤੀ ਬਾਲ ਕੇ। ਓਮ ਨਮਃ ਸ਼ਿਵਾਏ, ਓਮ ਨਮਃ ਸ਼ਿਵਾਏ। ਲਓ ਮਹਾਰਾਜ ਦੁੱਧ ਪੀਓ। ਓ ਛੋਟੀ ਉਮਰ ਦੇ ਬਾਲਕ, ਆਖਰ ਗੱਲ ਵੀ ਛੋਟੀ ਹੀ ਕੀਤੀ ਹੈ। ਇਸ ਚਿੱਪੀ ਦੇ ਦੁੱਧ ਨਾਲ ਤਾਂ ਮੇਰਾ ਇੱਕ ਵੀ ਚੇਲਾ ਨਹੀਂ ਰਜਣਾ। ਤੂੰ ਸਾਨੂੰ ਕਿੰਨੀਆਂ ਕੁ ਚਿੱਪੀਆਂ ਪਿਆਏਗਾ ਸੋਹਣਿਆ? ਉਹ ਪਰਥਰੀ ਜੀ ਗੁਰੂਦੇਵ, ਉਹ ਦਰਵਾਕੰਡ, ਉਹ ਕੇਦਾਰਨਾਥ, ਪਰਥਰੀ ਨਾਥ, ਆ ਲਓ ਚਿੱਪੀ, ਪਹਿਲੇ ਆਪ ਦੁੱਧ ਪੀਓ ਤੇ ਬਾਕੀ ਸਾਰੇ ਚੇਲਿਆਂ ਨੂੰ ਵੀ ਦੁੱਧ ਪਿਆਓ। Thank you.
ਐ ਬਾਲਕ ਮੈਂ ਤੈਨੂੰ ਪਹਿਚਾਣ ਲਿਆ ਏ ਤੂੰ ਇੱਕ ਮਹਾਨ ਬਾਲਕ ਏ ਮੈਂ ਚਾਹੁੰਦਾ ਤੇਰਾ ਇਸ ਦੁਨੀਆ ਤੇ ਸੂਰਜ ਵਾਂਗੂ ਨਾਮ ਚਮਕੇ ਤੂੰ ਤਾਂ ਇੱਕ ਅਣਮੁੱਲਾ ਹੀਰਾ ਏ ਤੇਰੀ ਸਾਂਭ ਸੰਭਾਲ ਵਾਸਤੇ ਮੇਰੇ ਅਰਗੇ ਇੱਕ ਜੋਹਰੀ ਦੀ ਲੋੜ ਹੈ ਇਸ ਕਰਕੇ ਤੂੰ ਸਾਡੀ ਸਾਧੂ ਮੰਡਲੀ ਵਿੱਚ ਆ ਕੇ ਮੇਰਾ ਚੇਲਾ ਬਣ ਜਾ ਮੈਂ ਤੈਨੂੰ ਪੂਰੀ ਮੰਡਲੀ ਦਾ ਆਗੂ ਬਣਾ ਦਿਆਂਗਾ ਮਹਾਰਾਜ ਤੁਸੀਂ ਜੋ ਕੁਝ ਕਿਹਾ ਸਭ ਠੀਕ ਹੈ ਪਰ ਮੈਂ ਆਪ ਜੀ ਦਾ ਚੇਲਾ ਨਹੀਂ ਬਣ ਸਕਦਾ ਕਿਉਂਕਿ ਮੈਂ ਸ਼ਿਵ ਭੋਲੇ ਦੇ ਹੁਕਮ ਮੁਤਾਬਿਕ ਗੁਰੂ ਦਤਾਤਰੇ ਜੀ ਨੂੰ ਆਪਣਾ ਗੁਰੂ ਧਾਰਨ ਕਰ ਚੁੱਕਾ ਹਾਂ ਬਾਲਕਨਾਥ ਤੂੰ ਇਹ ਨਾ ਭੁੱਲ ਤੇਰੇ ਸਾਹਮਣੇ ਕੌਣ ਖੜਾ ਏ ਤੂੰ ਕਿਸ ਨਾਲ ਗੱਲ ਕਰ ਰਿਹਾ ਏ ਮੇਰੇ ਚੇਲਿਆਂ ਨੂੰ ਦੁੱਧ ਨਾਲ ਰਜਾਉਣ ਦਾ ਇਹ ਮਤਲਬ ਨਹੀਂ ਕਿ ਤੂੰ ਗੁਰੂ ਗੋਰਖਨਾਥ ਨੂੰ ਹਰਾ ਦਿੱਤਾ ਏ ਇਹ ਨਾਥ ਉਹ ਨਾਥ ਹੈ ਜਿਸ ਦੇ ਅੱਗੇ ਸਾਰੀ ਸ੍ਰਿਸ਼ਟੀ ਚੁੱਕ ਕੇ ਪ੍ਰਣਾਮ ਕਰਦੀ ਏ ਮਹਾਰਾਜ ਮੈਨੂੰ ਪਤਾ ਏ ਮੈਂ ਉਸ ਗੋਰਖਨਾਥ ਨਾਲ ਗੱਲ ਕਰ ਰਿਹਾ ਹਾਂ ਜਿਸ ਦਾ ਮਨ ਲਾਲਚੀ ਹੋ ਗਿਆ ਏ ਬਾਲਕਨਾਥ ਤੁਹਾਡੇ ਇੱਕ ਇੱਕ ਸ਼ਬਦ ਵਿੱਚੋਂ ਸਵਾਰਥ ਦੀ ਬੋ ਆ ਰਹੀ ਹੈ ਮਨ ਵਿੱਚ ਵੀ ਸਿਰਫ ਹੰਕਾਰ ਹੀ ਹੰਕਾਰ ਹੈ ਬਾਲਕਨਾਥ ਲੱਗਦਾ ਹੈ ਤੈਨੂੰ ਆਪਣੇ ਗੁਰੂ ਤਾਂ ਕੁਝ ਜ਼ਿਆਦਾ ਹੀ ਗਰੂਰ ਹੈ ਮੈਂ ਦੇਖਦਾ ਤੇਰਾ ਗੁਰੂ ਤੈਨੂੰ ਕਿੱਥੋਂ ਕਿੱਥੋਂ ਤੇ ਕਿਵੇਂ ਕਿਵੇਂ ਬਚਾਉਂਦਾ ਹੈ ਜਿਵੇਂ ਤੁਹਾਡੀ ਇੱਛਾ ਬਾਲਕਨਾਥ ਆ ਦੇਖ ਮੇਰਾ ਆਸਨ ਜਾਣੀ ਕੇ ਮੇਰੀ ਮ੍ਰਿਗਸ਼ਾਲਾ ਆ ਦੇਖ ਅਸਮਾਨ ਵੀ ਜੁੜ ਗਈ ਏ ਜੇ ਤੇਰੇ ਵਿੱਚ ਇੰਨੀ ਹੀ ਸ਼ਕਤੀ ਹੈ ਤਾਂ ਤੂੰ ਇਸ ਨੂੰ ਵਾਪਸ ਲਿਆ ਕੇ ਦਿਖਾ ਜਿਵੇਂ ਤੁਹਾਡੀ ਇੱਛਾ ਮਹਾਰਾਜ ਮ੍ਰਿਗਸ਼ਾਲਾ ਮਹਾਰਾਜ ਆ ਪਈ ਏ ਤੁਹਾਡੀ ਮ੍ਰਿਗਸ਼ਾਲਾ ਤੇ ਹੁਣ ਮੇਰਾ ਚਿਮਟਾ ਉਤਾਂ ਰਹਿ ਗਿਆ ਏ ਤੁਸੀਂ ਇੱਕ ਕਿਰਪਾ ਕਰੋ ਤੇ ਮੇਰਾ ਚਿਮਟਾ ਥੱਲੇ ਲਾ ਦੇਵੋ ਉਹ ਦੇਖਣ ਵਿੱਚ ਨਿੱਕੇ ਤੇ ਥੂਲ ਤੋਂ ਵੀ ਤਿੱਖੇ ਬਾਲਕ ਤੂੰ ਮੇਰੀ ਪ੍ਰੀਖਿਆ ਲੈਣ ਲੱਗਾ ਏ ਨਹੀਂ ਨਹੀਂ ਮਹਾਰਾਜ ਮੈਂ ਤੁਹਾਡੀ ਪ੍ਰੀਖਿਆ ਨਹੀਂ ਲੈ ਰਿਹਾ ਸਗੋਂ ਤੁਹਾਨੂੰ ਤੁਹਾਡਾ ਫਰਜ਼ ਅਦਾ ਕਰਨ ਲਈ ਕਹਿ ਰਿਹਾ ਜੈ ਗੁਰੂ ਮਛਿੰਦਰਨਾਥ ਜੈ ਗੁਰੂ ਮਛਿੰਦਰਨਾਥ ਬਾਲਕਨਾਥ ਹੁਣੇ ਮੈਂ ਤੇਰਾ ਚਿਮਟਾ ਥੱਲੇ ਲਾ ਕੇ ਦਿਖਾਉਣਾ ਜੈ ਗੁਰੂ ਮਛਿੰਦਰਨਾਥ ਹੈ ਇਹ ਚਿਮਟਾ ਵਾਪਸ ਕਿਉਂ ਨਹੀਂ ਆ ਰਿਹਾ ਉਹ ਹੰਕਾਰੀ ਬਾਲਕ ਇਹ ਤੇਰਾ ਚਿਮਟਾ ਹੁਣ ਥੱਲੇ ਕਦੇ ਵਾਪਸ ਨਹੀਂ ਆਵੇਗਾ ਇਹ ਮੇਰਾ ਹੁਕਮ ਹੈ ਗੁਰੂ ਗੋਰਖਨਾਥ ਦਾ ਹੁਕਮ ਹੈ ਜੈ ਗੁਰੂ ਦਤਾਤਰੇ ਓਮ ਨਮਾ ਸ਼ਿਵਾਯ ਲਓ ਮਹਾਰਾਜ
मेरा चिमटा हुण वापस आ गया ते मेरे हाथ विच है। एक किवें हो गया बालकनाथ? ठीक है, तू इंज नहीं मनेगा। ओ पृथ्वीनाथ जी, गुरुदेव दरवाकन केदारनाथ, सारे चेले रल के इस बालक नू केरा पालो। मैं जबरदस्ती इसके कान पाड़ के मुंद्रा पावांगा। पर्थरी, इसके कन्ना विच छुरी चलावो ते जल्दी कान पाड़ के मुंद्रा पावो। आज ए बालक बच के नहीं जाना चाहिदा। गुरु जी आ की कन्ना चो खून दी बजाय दूध दियां धारा निकल दियां ने। गुरु जी नाले कन्ना दे शेक भी अपने आप बंद हो रहे ने। जबरदस्ती करो, जिवें मर्जी करो। जी सब कोशिशां असफल हो रहियां ने। जल्दी कर लवो, किते अजेहा ना होवे मैं तुहाडे घेरे चो ही निकल जां। ओए मूर्ख बालक, हुण तू बच के नहीं जा सकदा। अच्छा जी, जय गुरु दत्तात्रेय, ओम नमो शिवाय। उड़ गया, उड़ गया। पर्थरी, ए बालक उठ के नहीं जाना चाहिए। महाराज, असी उस बालक नू नहीं फड़ सकते। ओ भोले शंकर जी की कृपा दे नाल नूरी अवतार है। तुसी भी बहुत जोर लगा लिया है, पर ओ तुहाडे काबू विच नहीं आ सकिया। हुण आपां नू होर जोर लगाना व्यर्थ है। गुरु जी, एडे बड़े घेरे तोड़ के बालकनाथ औड़िया जा रहा। ओए पर्थरी, तू ही उस बालक दे मगर जा ते फड़ के वापस ले आ। मैं उसनू कदे माफ नहीं करांगा। गुरु जी, मैं इनकार ता नहीं करदा, पर ओ बालकनाथ फड़िया नहीं जाना। मगर जानदा की फायदा। ए मेरा हुक्म है। जो हुक्म गुरुदेव। शिवभक्त बाबा बालकनाथ जी, मेरा प्रणाम स्वीकार करो। पृथ्वीनाथ जी, तुसी इत्थे? जी हाँ, मैनू मेरे गुरु गोरखनाथ जी ने तुहानू लब्भण वास्ते भेजा है। की तुसी अपने चरणा दे पास बैठन दी आग्या दोगे? पृथ्वीनाथ जी,
ਇਹ ਵੀ ਕੋਈ ਕਹਿਣ ਵਾਲੀ ਜਾਂ ਪੁੱਛਣ ਵਾਲੀ ਗੱਲ ਹੈ? ਆਓ ਮੇਰੇ ਪਾਸ ਆ ਕੇ ਬੈਠੋ, ਕਿਉਂਕਿ ਜਿਸ ਮਾਰਗ 'ਤੇ ਮੈਂ ਚੱਲ ਰਿਹਾ ਹਾਂ ਤੁਸੀਂ ਵੀ ਉਸੇ ਮਾਰਗ 'ਤੇ ਚੱਲ ਰਹੇ ਹੋ, ਇਸ ਕਰਕੇ ਆਪਾਂ ਇੱਕੋ ਮੰਜ਼ਿਲ ਦੇ ਰਾਹੀਂ ਹਾਂ। ਬਾਲਕਨਾਥ ਜੀ, ਸੱਚਮੁੱਚ ਤੁਹਾਡੇ ਵਿਚਾਰ ਬਹੁਤ ਉੱਚੇ ਹਨ। ਤੁਹਾਡੇ ਦਰਸ਼ਨ ਕਰਕੇ ਤਾਂ ਮੇਰਾ ਜੀਵਨ ਹੀ ਸਫਲ ਹੋ ਗਿਆ। ਪਰ ਤ੍ਰਿਨਾਥ ਜੀ, ਗੁਰੂ ਗੋਰਖਨਾਥ ਜੀ ਦਾ ਕੀ ਹਾਲ ਹੈ? ਬਾਲਕਨਾਥ ਜੀ, ਤੁਸੀਂ ਗੁਰੂ ਜੀ ਦੀ ਹਰ ਕਰਾਮਾਤ ਨੂੰ ਮਾਤ ਦੇ ਕੇ ਐਡਾ ਵੱਡਾ ਘੇਰਾ ਤੋੜ ਕੇ ਉੱਡ ਆਏ ਹੋ, ਉਦੋਂ ਤੋਂ ਹੀ ਗੁਰੂ ਜੀ ਬਹੁਤ ਪਰੇਸ਼ਾਨ ਹਨ। ਸਭ ਚੇਲਿਆਂ ਨੂੰ ਗੁੱਸੇ ਨਾਲ ਚੀਕ ਚੀਕ ਕੇ ਕਹਿ ਰਹੇ ਸਨ ਕਿ ਬਾਲਕਨਾਥ ਨੂੰ ਕਿਸੇ ਵੀ ਤਰ੍ਹਾਂ ਲੱਭ ਕੇ ਲਿਆਵੋ, ਮੈਂ ਜਿਉਂਦਾ ਨਹੀਂ ਛੱਡਾਂਗਾ। ਅੱਛਾ, ਇੰਨਾ ਕੁਝ ਦੇਖ ਕੇ ਵੀ ਗੁਰੂ ਗੋਰਖਨਾਥ ਜੀ ਦਾ ਮਨ ਸ਼ਾਂਤ ਨਹੀਂ ਹੋਇਆ? ਨਹੀਂ ਹੋਇਆ, ਤਾਂ ਹੀ ਤਾਂ ਮੈਨੂੰ ਤੁਹਾਨੂੰ ਲੱਭਣ ਵਾਸਤੇ ਭੇਜਿਆ ਹੈ। ਪਰ ਤ੍ਰਿਨਾਥ ਜੀ, ਗੁਰੂ ਗੋਰਖਨਾਥ ਜੀ ਵੀ ਉਂਝ ਬਹੁਤ ਮਹਾਨ ਤੇ ਸ਼ਕਤੀਸ਼ਾਲੀ ਨੇ, ਪਰ ਉਹਨਾਂ ਨੂੰ ਉਹਨਾਂ ਦਾ ਲੋਭ ਮੋਹ ਹੰਕਾਰ ਹੀ ਲੈ ਬੈਠਾ। ਸਹੀ ਕਿਹਾ ਬਾਲਕਨਾਥ ਜੀ, ਗੁਰੂ ਜੀ ਤਾਂ ਆਪ ਸਾਨੂੰ ਸਮਝਾਇਆ ਕਰਦੇ ਸਨ ਕਿ ਪ੍ਰਭੂ ਨੂੰ ਹੰਕਾਰ ਕਰਨ ਵਾਲਾ ਇਨਸਾਨ ਕਦੇ ਚੰਗਾ ਨਹੀਂ ਲੱਗਦਾ। ਹੰਕਾਰੀ ਪੁਰਸ਼ ਕਿੰਨਾ ਵੀ ਕਿਉਂ ਨਾ ਮਹਾਨ ਹੋਵੇ, ਉਸਨੂੰ ਆਖਿਰ ਝੁਕਣਾ ਹੀ ਪੈਂਦਾ ਹੈ, ਕਿਉਂਕਿ ਸੱਚਾਈ ਦੀ ਰਕਸ਼ਾ ਖੁਦ ਆਪ ਭਗਵਾਨ ਕਰਦਾ ਹੈ। ਅੱਜ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਇਹ ਵੀ ਉਸ ਮਾਲਕ ਦੀ ਲੀਲਾ ਹੀ ਹੈ। ਜਿਸ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗਣ ਵਾਸਤੇ ਮੈਂ ਆਪਣਾ ਰਾਜ ਪਾਕ ਛੱਡ ਕੇ ਜੋਗੀ ਬਣਿਆ ਹਾਂ, ਅੱਜ ਉਹੀ ਪੰਜ ਤੱਤ ਆਪਣੇ ਗੁਰੂ ਵਿੱਚ ਹੀ ਦੇਖ ਕੇ ਮੈਂ ਆਪਣੇ ਆਪ ਡਾਵਾਂਡੋਲ ਹੋ ਗਿਆ। ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੁਣ ਕੀ ਕਰਾਂ। ਪਰ ਥਰੀ ਜੀ, ਇੰਜ ਸੋਚਿਆ ਮੰਜ਼ਿਲ ਪ੍ਰਾਪਤ ਨਹੀਂ ਹੁੰਦੀ, ਹੌਸਲਾ ਰੱਖੋ, ਸਭ ਠੀਕ ਹੋ ਜਾਏਗਾ। ਬਾਲਕਨਾਥ ਜੀ, ਜੇ ਆਪ ਜੀ ਦੀ ਆਗਿਆ ਹੋਵੇ ਤਾਂ ਮੈਂ ਆਪਣੇ ਦਿਲ ਦੀ ਇੱਕ ਗੱਲ ਆਖਾਂ। ਹਾਂ ਹਾਂ, ਪਰ ਤ੍ਰਿਨਾਥ ਜੀ ਬੋਲੋ, ਕੀ ਗੱਲ ਹੈ? ਆਪਣੇ ਦਿਲ ਦੀ ਗੱਲ ਸੁਣਾਵਾਂ, ਹੁਣ ਨਾ ਪੈਰ ਪਿਛਾਂ ਨੂੰ ਪਾਵਾਂ। ਆਪਣੇ ਦਿਲ ਦੀ ਗੱਲ ਸੁਣਾਵਾਂ, ਹੁਣ ਨਾ ਪੈਰ ਪਿਛਾਂ ਨੂੰ ਪਾਵਾਂ। ਐ ਬਾਬਾ ਜੀ ਕਹੇ ਭਰਤਰੀ, ਐ ਬਾਬਾ ਜੀ ਕਹੇ ਭਰਤਰੀ, ਕਹਿਣ ਹੁਣ ਨਾ ਸੰਘਣਾ ਮੈਂ। ਨਾਲ ਤੁਸਾਂ ਦੇ ਕਰਨੀ ਭਗਤੀ, ਨਾਮ ਚ ਝੋਲਾ ਰੰਗਣਾ ਮੈਂ। ਨਾਲ ਤੁਸਾਂ ਦੇ ਕਰਨੀ ਭਗਤੀ, ਨਾਮ ਚ ਝੋਲਾ ਰੰਗਣਾ ਮੈਂ। ਐ ਬਾਬਾ ਜੀ ਕਹੇ ਭਰਤਰੀ। ਛੱਡਤੇ ਮਹਿਲ ਮੁਨਾਉਰ ਜੀ, ਰਾਜੇ ਤੋਂ ਬਣ ਗਿਆ ਵੈਰਾਗੀ, ਸੁਖ ਤੇ ਆ ਗਏ ਸਾਰ ਜੀ। ਗੋਰਖਨਾਥ ਨੂੰ ਗੁਰੂ ਬਣਾ ਕੇ, ਗੋਰਖਨਾਥ ਨੂੰ ਗੁਰੂ ਬਣਾ ਕੇ ਸ਼ੁਰੂ ਕੀਤਾ ਸੀ ਮੰਗਣਾ ਮੈਂ। ਨਾਲ ਤੁਸਾਂ ਦੇ ਕਰਨੀ ਭਗਤੀ, ਨਾਮ ਚ ਝੋਲਾ ਰੰਗਣਾ ਮੈਂ। ਹੈ ਬਾਬਾ ਜੀ ਕਹੇ ਭਰਤ। ਨਾਥ ਨੂੰ ਬਹੁਤ ਗਰੂਰ ਹੋਇਆ, ਤੱਕਿਆ ਜਦ ਹੰਕਾਰ ਗੁਰੂ ਵਿੱਚ, ਇਹ ਦਿਲ ਚੱਕਣਾ ਚੂਰ ਹੋਇਆ। ਕੀਤਾ ਜੋ ਸੀ ਹੁਕਮ ਉਹਨਾਂ ਨੇ, ਕੀਤਾ ਜੋ ਸੀ ਹੁਕਮ ਉਹਨਾਂ ਨੇ, ਕਰਤੀ ਅੱਜ ਉਲੰਘਣਾ ਮੈਂ। ਨਾਲ ਤੁਸਾਂ ਦੇ ਕਰਨੀ ਭਗਤੀ, ਨਾਮ ਚ ਝੋਲਾ ਰੰਗਣਾ ਮੈਂ। ਹੈ ਬਾਬਾ ਜੀ ਕਹੇ ਭਰਤ। ਉਹਨਾਂ ਨੂੰ ਕੌਣ ਮਿਟਾ ਸਕਦਾ, ਹੁਣ ਤਾਂ ਮੈਨੂੰ ਭਟਕ ਗਏ ਨੂੰ ਤੂੰ ਹੀ ਰਸ
ਸਿੱਖਾਂ ਦੇ ਕਰਨੀ ਭਗਤੀ ਨਾਮ ਚ ਚੋਲਾ ਰੰਗਣਾ ਮੈਂ ਐ ਬਾਬਾ ਜੀ ਕਹਿ ਪਰਤਰੀ। ਪਰਥਰੀਨਾਥ ਜੀ ਇਹ ਤੁਸੀਂ ਕੀ ਕਹਿ ਰਹੇ ਹੋ? ਮੇਰੇ ਵਿੱਚ ਐਡੀ ਕੋਈ ਤਾਕਤ ਨਹੀਂ ਕਿ ਮੈਂ ਤੁਹਾਨੂੰ ਗੁਰੂ ਗਿਆਨ ਦੀਆਂ ਗੱਲਾਂ ਸਮਝਾ ਸਕਾਂ। ਮੈਂ ਤਾਂ ਅਜੇ ਆਪ ਇਸ ਮੰਜ਼ਲ ਦਾ ਰਾਹੀ ਹਾਂ। ਬਾਲਕਨਾਥ ਜੀ ਇੰਜ ਕਹਿ ਕੇ ਤੁਸੀਂ ਮੈਨੂੰ ਹੋਰ ਨਿਰਾਸ਼ ਨਾ ਕਰੋ। ਤੁਸੀਂ ਕੀ ਹੋ ਇਹ ਮੇਰਾ ਦਿਲ ਜਾਣਦਾ ਹੈ। ਸਹੀ ਗੁਰੂ ਤਾਂ ਮੈਨੂੰ ਅੱਜ ਮਿਲਿਆ ਹੈ। ਮੈਂ ਤੁਹਾਡੇ ਨਾਲ ਰਹਿ ਕੇ ਹੀ ਹੁਣ ਭਗਤੀ ਕਰਨੀ ਚਾਹੁੰਦਾ ਹਾਂ। ਮੈਂ ਤੁਹਾਡੀ ਦਿਲੀ ਭਾਵਨਾ ਸਮਝਦਾ ਹਾਂ। ਬਾਲਕਨਾਥ ਜੀ ਮੈਂ ਤਾਂ ਇਹੀ ਸੁਣਿਆ ਹੈ ਕਿ ਦੁਨੀਆ ਉਸੇ ਬੂਟੇ ਨੂੰ ਪਿਆਰ ਕਰਦੀ ਹੈ ਜਿਸ ਨੂੰ ਫਲ ਜ਼ਿਆਦਾ ਅਤੇ ਮਿੱਠੇ ਲੱਗੇ ਹੋਣ। ਜ਼ਿਆਦਾ ਫੁੱਲਾਂ ਅਤੇ ਫਲਾਂ ਵਾਲੀ ਟਾਹਣੀ ਹਮੇਸ਼ਾ ਚੁੱਕੀ ਰਹਿੰਦੀ ਹੈ। ਤੁਹਾਡੀ ਇਸ ਨਿਮਰਤਾ ਅਤੇ ਸੱਚਾਈ ਨੇ ਮੈਨੂੰ ਕੀਲ ਕੇ ਰੱਖ ਦਿੱਤਾ ਹੈ। ਠੀਕ ਹੈ ਪਰਥਰੀਨਾਥ, ਜੋ ਮੇਰੇ ਸ਼ਿਵ ਭੋਲੇ ਨੂੰ ਮਨਜ਼ੂਰ ਉਹੀ ਹੋਣਾ। ਧੰਨ ਹੋ ਤੁਸੀਂ ਬਾਲਕਨਾਥ ਜੀ, ਧੰਨ ਹੋ। ਵੇਖੋ ਮੇਰੇ ਆਸਣ ਦੇ ਨਾਲ ਹੀ ਤੁਸੀਂ ਆਪਣਾ ਆਸਣ ਲਗਾ ਲਵੋ। ਇੱਕ ਮਨ ਇੱਕ ਚਿੱਤ ਹੋ ਕੇ ਸ਼ਿਵ ਭੋਲੇ ਦਾ ਧਿਆਨ ਕਰੋ ਅਤੇ ਬੰਦਗੀ ਕਰੋ। ਗੁਰੂ ਦਤਾਤਰਾ ਜੀ ਦੀ ਅਪਾਰ ਕਿਰਪਾ ਨਾਲ ਤੁਹਾਡੀ ਹਰ ਇੱਛਾ ਪੂਰੀ ਹੋਏਗੀ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਜੈ ਗੁਰੂ ਦਤਾਤਰੇ। ਪਰਥਰੀ ਜੀ ਇਸ ਤਰ੍ਹਾਂ ਕਰਨ ਨਾਲ ਤੁਸੀਂ ਦੁਨੀਆਂ ਵਿੱਚ ਪ੍ਰਸਿੱਧ ਹੋਵੋਗੇ, ਲੋਕ ਤੁਹਾਡੀ ਪੂਜਾ ਕਰਿਆ ਕਰਨਗੇ। ਬਾਲਕਨਾਥ ਜੀ ਹੁਣ ਤੁਸੀਂ ਮੇਰੇ ਕੋਲੋਂ ਮੇਰੇ ਬਾਰੇ ਇਹ ਨਹੀਂ ਪੁੱਛੋਗੇ ਕਿ ਮੈਂ ਕੌਣ ਹਾਂ, ਕਿੱਥੋਂ ਦਾ ਰਹਿਣ ਵਾਲਾ ਹਾਂ ਤੇ ਮੈਂ ਜੋਗੀ ਕਿਉਂ ਬਣਿਆ। ਪੁੱਛਾਂਗਾ ਪਰਥਰੀਨਾਥ, ਜ਼ਰੂਰ ਪੁੱਛਾਂਗਾ, ਪਰ ਸਮਾਂ ਆਉਣ ਤੇ ਪੁੱਛਾਂਗਾ। ਠੀਕ ਹੈ ਬਾਲਕਨਾਥ ਜੀ, ਜੋ ਹੁਕਮ ਆਪ ਜੀ ਦਾ। ਸ਼ਿਵਾਯ ਓਮ ਨਮੋ ਸ਼ਿਵਾਯ, ਓਮ ਨਮੋ ਸ਼ਿਵਾਯ, ਓਮ ਨਮੋ ਸ਼ਿਵਾਯ। ਪਰਥਰੀਨਾਥ ਜੀ ਹੁਣ ਤੁਹਾਡੇ ਜਾਣ ਦਾ ਸਮਾਂ ਆ ਗਿਆ ਏ, ਤੁਸੀਂ ਜਾਓ ਤੇ ਜਾ ਕੇ ਦੁਨਿਆਵੀ ਲੋਕਾਂ ਦਾ ਭਲਾ ਕਲਿਆਣ ਕਰੋ। ਜੀ ਬਾਲਕਨਾਥ, ਜਿਵੇਂ ਆਪ ਜੀ ਦਾ ਹੁਕਮ। ਓਮ ਨਮੋ ਸ਼ਿਵਾ, ਓਮ ਨਮੋ ਸ਼ਿਵਾ, ਓਮ ਨਮੋ ਸ਼ਿਵਾ। ਕਮਾਲ ਹੋ ਗਈ, ਇਹ ਬਾਬਾ ਜੀ ਕੌਣ ਨੇ? ਇਸ ਬੀਆਬਾਨ ਜੰਗਲ ਵਿੱਚ ਆ ਧੌਲਗਿਰੀ ਪਹਾੜੀ ਤੇ ਪਹਿਲਾਂ ਤਾਂ ਕਦੇ ਨਹੀਂ ਦੇਖਿਆ ਇਹਨਾਂ ਨੂੰ। ਦੇਖਣ ਵਿੱਚ ਤਾਂ ਉਮਰ ਵੀ ਛੋਟੀ ਜਿਹੀ ਲੱਗਦੀ ਹੈ ਤੇ ਭੇਸ ਵੀ ਫਕੀਰਾਂ ਵਾਲਾ ਹੈ। ਚਲੋ ਚੱਲ ਕੇ ਪੁੱਛੇ ਲੈਂਦੇ ਹਾਂ ਇਹ ਕੌਣ ਨੇ ਤੇ ਕਿੱਥੋਂ ਆਏ ਨੇ। ਬਾਬਾ ਜੀ ਪ੍ਰਣਾਮ। ਜੀਵਤ ਰਹੋ। ਹਾਂ ਬਈ ਭਗਤਾ, ਕੀ ਸੋਚ ਰਿਹਾ ਹੈ? ਬਾਬਾ ਜੀ ਮੈਂ ਸੋਚਦਾ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ। ਮੈਂ ਤੁਹਾਨੂੰ ਪਹਿਲਾਂ ਤਾਂ ਕਦੇ ਨਹੀਂ ਦੇਖਿਆ। ਭਗਤਾ ਅਸੀਂ ਰੱਬ ਦੇ ਬੰਦੇ ਹਾਂ ਤੇ ਰੱਬ ਦੀ ਭਗਤੀ ਕਰਦੇ ਹਾਂ। ਤੂੰ ਜਦੋਂ ਸਾਨੂੰ ਦੇਖ ਲਿਆ ਸਮਝ ਲਾ ਅਸੀਂ ਉਦੋਂ ਹੀ ਆਏ ਹਾਂ। ਹੁਣ ਤੂੰ ਆਪਣੇ ਬਾਰੇ ਵੀ ਦੱਸ। ਬਾਬਾ ਜੀ
मेरा नाम बनारसी दास है, सख्यान वंश का ब्राह्मण हाँ जी। आ नाले मेरा चकमू पिंड आ। बाबा जी मैं बचपन तो ही इस पहाड़ी ते अपनियां गवां चराउन आउंदा हाँ। आ सारियां सामने गवां मेरिया ने बाबा जी। नारसी दास जी जी बाबा जी मेनू थोड़े जेहे दुध दी लोड़ है। ओम ओम हरि ओम। बाबा जी ए तुसी की कहंदे हो? दुध तां नहीं मैं थानू पिला सकदा। तेरे कोल तां इन्नियां गावां ने, तू मेनू थोड़ा जेहा दुध ही चो दे। पर उन्हां विचों कोई भी गऊ दुध नहीं दिंदी। दुध देखण नूं तां कई साल हो गए बाबा जी। क्यों झूठ बोलदा है? रब झूठ ना बुलावे बाबा जी। आके देख लो, तुसी चल के देख लो। ए किवें हो सकदा है? चल तां चल के देखिए तेरियां मंजा। चलो चलो बाबा जी, चलो चलो। आओ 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 जी, आओ बाबा जी, आओ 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 आ जाओ जी। बाबा जी ओ सारियां गवां अपनियां ने बाबा जी। बनारसी दास जी बाबा जी ओ देख मेनू तां लगदा तेरियां सारियां गावां दुध दिंदियां ने। ए किवें हो सकदा बाबा जी? तू जा चौ के तां देख। ठीक है बाबा जी, मैं हुणी जाके चौ के लाना बाबा जी। जय हो बाबा जी, जय बाबे दी, जय बाबे दी, जय बाबे दी, जय बाबे दी। भाई कमाल ही हो गया, जेड़ियां मेरिया गावां दुध नहीं दिंदियां सी अज उन्हां औंसर गुआं ने दुध दा कुचा भरता। ए तां पापा बालक नाथ दी शक्ति है। जय बाबे दी, जय बाबे दी, जय बाबे दी, जय बाबे दी, जय बाबे दी। बाबा जी आलो दूध, फटाफट आप इतों बच के निकलिए ते जान बचाइए। बनारसी की होया, तू इन्ना घबरा क्यों रहा है? बाबा जी जंगल च शेर आ गया। भगता एवें दिल थोड़ा ना कर, ए जंगली जानवर किसे नु कुछ नहीं कहंदे। ए भी उस रब दे जी ने ते असी भी उस रब दे जी हां। बाबा जी ओ देखो, ओ देखो, ओ देखो आ गए सिर। बाबा जी ओ देखो, इत्थे तां सप भी घूमदे आ। ए तां बड़े जहरीले सप लगदे आ। बाबा जी तुसी कित्ते आसन लाके बह गए आ? ओ मेरी मेहनता। आ चलो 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 बाबा जी, चलो चलो आ चलो, शेर इधर ही आ गया बाबा जी, चलो। क्यों इन्ना घबरा रहा है? ओ जी घबरावा क्यों ना, ओ तां बड़ा ही खूंखा शेर लगदा है, इहने तां मेरे पशु भी खा जाणे आ। आओ देखो, आओ देखो अपने बले आ रहा। अज नहीं बचते बाबा जी, अज नहीं बचते। चलो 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 बाबा जी, चलो चलो पच ले बाबा। बनारसी हौसला रख,
जे प्रभु ने अपनी मौत उस शेर दे हाथ लिखी हुई ता फिर डर कादा होनी नु कौन टाल सकदा है। बाबा जी तुहानू गल्लां सुझदी है, तेरी जान निकल जांदी है, मेरा डर दा शेर भी कंबण लग पिया। चलो चलो भज ले बाबा जी। चल तू इंज कर, मेरे पिछे लुक जा, शेर पहला मेनू खाएगा बाद विच तेनू खाएगा, ठीक है? बाबा जी तुसी समझदे क्यों नहीं, ओ शेर आ शेर, ए बिल्ली दा बलूंगड़ा नहीं हैगा, इन्हें तुहानू भी नहीं छड़ना ते मेनू भी नहीं छड़ना। अजे भी भज लिए और तो नेड़े आ गया, देखो बिल्कुल नेड़े आ गया बाबा जी। जय गुरु दत्तात्रे, ओम नमो शिवाय। जंगल दे राजिया उठे ही रुक जा। बाबा जी शेर तां पछाई रुक गया। बाबा जी शेर तुहानू प्रणाम ही करन लगा है, ओ तां तुहाड़ी आवाज सुन के डर के बैठ गया बाबा जी। हाँ बनारसी, तां ही तां मैं कहया सी तू डर ना। तन हो बाबा बालकनाथ जी, तुसी तन हो। अज तुसी जो करिश्मे दिखाए ने वो कदे नहीं भुल सकता, बाकी तुसी रब रूप कोई अवतारी हो। हुण तां बाबा जी मैं पिंड जाके लोकां नूं रौली पा के दसांगा। ओ लोको ओ लोको, मैं इन्हां अखां दा रब देख लिया, मैं तन हो गया, मैं तन हो गया। जय बाबे दी, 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 जय बाबे दी।
इलाई रूप लगदा बिना तेल बत्ती ओदे कोल दीवा जगदा मेरे नाल चलो सारे तू सानू दिखा के अखी मेरे नाल चलो सारे तू सानू दिखा के अखी दिल दी करावा शंका दूर लोगों मैं अज रब वेख्या जीदे मुखड़े ते चन जया नूर लोगों मैं अज रब वेख्या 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 ओ बनारसी तू सच्ची रब वेख्या के एवी गल्ला बनाई जाना मैनू तो लगता इहदा दिमाग फिर गया पशु चारदे चारदे दी इहदी मत भी पशुआं वर्गी हो गई आ ओ लोको मैं सच आखदा सच मैं झूठ नहीं बोलदा मेरे नाल चल के देख लो ओए मैनू तो लगता इहने भंग भुंग पी ली आ रब केड़ा शिदाई आ जिहड़ा इहनू पशु चारदे नू मिलण आ गया वो रब ता भगती करके मिलदा पाठ पूजा करके मिलदा ओए कमलिया रब ता मंदिरां च हुंदा है ठाकर द्वारियां च हुंदा है जिथे हर वेले धूप जोत जगदी है ओ भरावा इहनू कोई पुछे रब वेला आ जिहड़ा इहनू वेले नू मिलण आ गया ओ नाले जे किते मीह मूह आ जाए ते रब ने भिजणा सी नाले इहनू इह ता पुछो वी रब काहते बैठ के आया सी चुप करो पागलो ਮੈਨੂੰ ਮਜ਼ਾਕ ਨਾ ਕਰੋ ਨਹੀਂ ਮੰਨਣਾ ਤੇ ਨਾ ਮੰਨੋ ਢੱਠੇ ਖੂਜ ਪਵੋ ਓ ਭਰਾਵਾ ਇੰਨਾ ਗੁੱਸਾ ਨਾ ਕਰ ਗੁੱਸਾ ਕਿਉਂ ਨਾ ਕਰਾਂ ਚੱਪੜ ਚੱਪੜ ਬੋਲੀ ਜਾਂਦੇ ਆ ਮੇਰੇ ਨਾਲ ਚੱਲ ਕੇ ਦੇਖੋ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਰੱਬ ਕਿੱਦਾਂ ਦਾ ਧੰਨ ਹੈ ਉਹ ਮੇਰਾ ਬਾਬਾ ਬਾਲਕ ਨਾਥ ਜੀ ਆਹੋ ਯਾਰ ਕਮਲੀਆਂ ਛੱਡੋ ਚਲੋ ਚੱਲ ਕੇ ਵੇਖ ਹੀ ਲੈਂਦੇ ਆ ਉਹ ਫੇਰ ਵੀ ਆਪਣਾ ਭਰਾ ਆ ਬਨਾਰਸੀ ਦਾਸ ਉਹ ਕੁਝ ਤਾਂ ਸੱਚ ਹੋਊਗਾ ਹਾਂ ਇਹ ਤਾਂ ਗੱਲ ਯਾਰ ਠੀਕ ਆ ਆਹੋ ਯਾਰ ਜਾਣਾ ਤਾਂ ਚਾਹੀਦਾ ਧੰਨ ਹੈ ਬਾਬਾ ਬਾਲਕ ਨਾਥ ਠੀਕ ਹੈ ਬਨਾਰਸੀ ਦਾਸ ਅਸੀਂ ਫਿਰ ਸਾਰੇ ਤੇਰੇ ਨਾਲ ਚੱਲਦੇ ਹਾਂ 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 ਚਲੋ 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 ਤੁਸੀਂ ਵੀ ਚਲੋ ਆਓ ਜੀ ਆਓ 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 ਸਾਥੀ ਦਾਸ ਆਓ ਆਓ ਤੁਸੀਂ ਵੀ ਚਲੋ ਆ ਜਾਓ ਆ ਜਾਓ ਆ ਜਾਓ ਜੈ ਬਾਬੇ ਜੈ ਬਾਬੇ ਜੈ ਬਾਬਾ ਬਾਲਕਨਾਥ ਜੈ ਬਾਬਾ ਬਾਲਕਨਾਥ ਜੈ ਬਾਬਾ ਬਾਲਕਨਾਥ ਓਮ ਨਮਾ ਸ਼ਿਵਾਯ ਓਮ ਨਮਾ ਬਾਬਾ ਜੀ ਇਹ ਹੈ ਮੇਰੇ ਪਿੰਡ ਵਾਲੇ ਇਹਨਾਂ ਨੂੰ ਮੈਂ ਲੈ ਕੇ ਆਇਆ ਬਨਾਰਸੀ ਦਾਸ ਸੱਚੀ ਤੂੰ ਬੜਾ ਹੀ ਭੋੜਾ ਏ ਹਾਂਜੀ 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 ਬਨਾਰਸੀ ਦਾਸ ਹੁਣ ਤੈਨੂੰ ਇੱਕ ਹੋਰ ਸੇਵਾ ਨਿਭਾਉਣੀ ਪੈਣੀ ਏ ਹੁਕਮ ਕਰੋ ਬਾਬਾ ਜੀ ਮੈਨੂੰ ਲੱਗਦਾ ਹੁਣ ਇਸ ਜਗ੍ਹਾ ਤੇ ਬਹੁਤ ਸਾਰੀਆਂ ਸੰਗਤਾਂ ਆ ਜਾਇਆ ਕਰਨਗੀਆਂ ਜਿਸ ਨਾਲ ਮੇਰੀ ਬੰਦਗੀ ਵਿੱਚ ਵਿਘਨ ਪਵੇਗਾ ਇਸ ਕਰਕੇ ਹੁਣ ਮੈਂ ਕਿਤੇ ਹੋਰ ਚਲਿਆ ਜਾਵਾਂਗਾ ਤੂੰ ਮੇਰੇ ਤੋਂ ਬਾਅਦ ਇਸ ਧੂਣੇ ਤੇ ਰਿਹਾ ਕਰੇਗਾ ਤੇ ਸੇਵਾ ਸੰਭਾਲ ਕਰਿਆ ਕਰੇਗਾ ਇਹ ਕੀ ਕਹਿ ਰਹੇ ਹੋ ਪਾਪਾ ਜੀ ਤੁਸੀਂ ਕਿੱਥੇ ਜਾਣਾ ਸਾਨੂੰ ਇਕੱਲਿਆਂ ਨੂੰ ਛੱਡ ਕੇ ਇਹਨਾਂ ਗੱਲਾਂ ਦਾ ਜਵਾਬ ਕਦੇ ਫੇਰ ਦੇਵਾਂਗਾ ਹੁਣ ਜੋ ਮੈਂ ਕਹਿਣਾ ਤੂੰ ਉਹੀ ਕਰ ਠੀਕ ਹੈ ਪਾਪਾ ਜੀ ਬਨਾਰਸੀ ਦਾਸ ਹੁਣ ਤੂੰ ਇਸ ਥਾਂ ਤੇ ਹੀ ਬਸੇਰਾ ਕਰੇਗਾ ਅੰਮ੍ਰਿਤ ਵੇਲੇ ਨਹਾ ਧੋ ਕੇ ਇੱਥੇ ਜੋ ਧੂਫ ਕਰਿਆ ਕਰੇਗਾ ਕੁਝ ਘੜੀਆਂ ਪ੍ਰਭੂ ਬੰਦਗੀ ਵੀ ਕਰਨਾ ਇਸ ਧੂਣੇ ਤੇ ਸੰਗਤਾਂ ਆਇਆ ਕਰਨਗੀਆਂ ਤੂੰ ਉਹਨਾਂ ਨੂੰ ਪ੍ਰਸ਼ਾਦ ਵਜੋਂ ਇਸ ਧੂਣੇ ਦੀ ਭੰਬੂਤੀ ਦੇ ਦਿਆ ਕਰੀ ਜਿਸ ਨਾਲ ਮਨ ਨੂੰ ਸ਼ਾਂਤੀ ਮਿਲੇਗੀ
ਤੇ ਸਭ ਦੁੱਖ ਦਲਿੱਦਰ ਵੀ ਦੂਰ ਹੋ ਜਾਣਗੇ। ਸੱਚ ਮਹਾਰਾਜ? ਹਾਂ ਹਾਂ ਬਨਾਰਸੀ ਦਾਸ, ਇਹ ਸੱਚ ਹੈ। ਪਰ ਮੈਂ ਹਮੇਸ਼ਾ ਆਪ ਜੀ ਦੇ ਅੰਗ ਸੰਗ ਰਿਹਾ ਕਰਾਂਗਾ। ਮੈਂ ਇੱਥੇ ਨਜ਼ਦੀਕ ਹੀ ਭਗਤੀ ਵਿੱਚ ਲੀਨ ਰਵਾਂਗਾ। ਇਸ ਜਗ੍ਹਾ ਤੇ ਸੁੰਦਰ ਗੁਫਾ ਬਣੇਗੀ ਜਿਸ ਦਾ ਨਾਂ ਪੂਰੀ ਦੁਨੀਆਂ ਵਿੱਚ ਪ੍ਰਸਿੱਧ ਹੋ ਜਾਏਗਾ। ਤੇਰਾ ਤੇ ਤੇਰੇ ਵੰਸ਼ ਦਾ ਨਾਂ ਵੀ ਅਮਰ ਹੋ ਜਾਏਗਾ। ਹੁਣ ਮੈਂ ਚੱਲਾਂ, ਜੇ ਕਦੇ ਲੋੜ ਪਵੇ ਤਾਂ ਮੈਨੂੰ ਯਾਦ ਕਰਨਾ, ਮੈਂ ਹਾਜ਼ਰ ਹੋ ਜਾਵਾਂਗਾ। ਜੋ ਹੁਕਮ ਮਹਾਰਾਜ। ਜੈ ਗੁਰੂ ਦੱਤਾਤਰੇ। ਜੈ ਬਾਬਾ ਬਾਲਕਨਾਥ। ਜੈ ਬਾਬੇ ਜੀ। ਜੈ ਬਾਬਾ ਬਾਲਕਨਾਥ। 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 ਧੰਨ ਏ ਤੂੰ ਜੋਗੀਆ, ਧੰਨ ਏ ਤੂੰ। ਮਾਤਾ ਜੀ ਤੁਸੀਂ ਵੀ ਤਾਂ ਧੰਨ ਹੋ, ਤੁਸੀਂ ਮੈਨੂੰ ਇੰਨਾ ਪਿਆਰ ਕੀਤਾ। ਬੇਟਾ ਬਾਲਕਨਾਥ, ਮੈਂ ਕਿੱਡੀ ਅਪਾਗਣ, ਮੇਰੇ ਘਰ ਖੁਦ ਭਗਵਾਨ ਦਾ ਰੂਪ ਆਇਆ ਤੇ ਮੈਂ ਉਸਨੂੰ ਪਹਿਚਾਣ ਨਾ ਸਕੀ। ਮੇਣੇ ਤਾਨੇ ਮਾਰ ਦਿੱਤੇ, ਬੋਲ ਕਬੋਲ ਵੀ ਬੋਲ ਦਿੱਤੇ। ਇੰਜ ਨਾਖ ਮੇਰੀ ਏ ਭੋਲੀਏ ਮਾਏ, ਇਹ ਜੋ ਕੁਝ ਵੀ ਹੋਇਆ ਇਸ ਵਿੱਚ ਕਿਸੇ ਦਾ ਕਸੂਰ ਨਹੀਂ, ਇਹ ਤਾਂ ਸ਼ਿਵ ਸ਼ੰਕਰ ਦੀ ਆਪ ਰਚਾਈ ਲੀਲਾ ਸੀ। ਉਹ ਤਾਂ ਠੀਕ ਹੈ, ਪਰ ਮਾਂ ਦੀ ਮਮਤਾ ਤਾਂ ਮਾਂ ਹੀ ਜਾਣਦੀ ਏ। ਮਸਾਂ ਕਿਤੇ ਤੇਰੇ ਆਉਣ ਨਾਲ ਮੇਰੀ ਉਦਾਸ ਤੇ ਵੀਰਾਨ ਜ਼ਿੰਦਗੀ 'ਚ ਬਹਾਰ ਆਈ ਸੀ, ਤੇ ਹੁਣ ਫੇਰ ਤੇਰੇ ਜਾਣ ਨਾਲ ਮੈਂ ਇਕੱਲੀ ਹੋ ਗਈ ਹਾਂ। ਮਾਤਾ ਜੀ ਤੁਸੀਂ ਆਪਣਾ ਦਿਲ ਥੋੜ੍ਹਾ ਨਾ ਕਰੋ, ਮੈਂ ਕਦੇ ਤੁਹਾਡੇ ਤੋਂ ਦੂਰ ਨਹੀਂ ਹੋਵਾਂਗਾ। ਤੁਸੀਂ ਜਦੋਂ ਮੈਨੂੰ ਯਾਦ ਕਰਿਆ ਕਰੋਗੇ, ਮੈਂ ਹਾਜ਼ਰ ਹੋ ਜਾਇਆ ਕਰਾਂਗਾ। ਬੇਟਾ ਤੂੰ ਕਿੰਨਾ ਚੰਗਾ ਏ, ਮੇਰਿਆ ਸੋਹਣਿਆ ਪੁੱਤਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਚੰਗਾ ਮਾਤਾ ਜੀ, ਹੁਣ ਮੈਂ ਚੱਲਦਾ। ਜੋਗੀਆ ਛੇਤੀ ਆਈ ਪੁੱਤਰਾ, ਤੇਰਾ ਵਿਛੋੜਾ ਮੈਥੋਂ ਜਰਿਆ ਨਹੀਂ ਜਾਂਦਾ। ਤੇਰੇ ਬਿਨਾਂ ਮੇਰਾ ਇਸ ਦੁਨੀਆ ਵਿੱਚ ਹੋਰ ਹੈ ਹੀ ਕੌਣ? ਪੁੱਤਰਾਂ ਬਿਨਾਂ ਤਾਂ ਇਸ ਦੁਨੀਆ ਵਿੱਚ ਨਾ ਨਿਸ਼ਾਨ ਹੀ ਨਹੀਂ ਰਹਿੰਦਾ। ਹਾਂ ਸੱਚ, ਜਾਂਦਾ ਜਾਂਦਾ ਆਪਣੀਆਂ ਗਊਆਂ ਨੂੰ ਵੀ ਵੇਖ ਜਾ, ਤੇਰੇ ਵਿਯੋਗ ਵਿੱਚ ਉਹਨਾਂ ਨੇ ਵੀ ਖਾਣਾ ਪੀਣਾ ਛੱਡ ਦਿੱਤਾ ਏ ਤੇ ਮਰਨ ਕਿਨਾਰੇ ਪਈਆਂ ਨੇ। ਮਾਤਾ ਜੀ ਹੁਣ ਤੁਸੀਂ ਰੋਣਾ ਧੋਣਾ ਛੱਡ ਕੇ ਉਸ ਸੱਚੇ ਪ੍ਰਭੂ ਨੂੰ ਯਾਦ ਕਰਿਆ ਕਰੋ। ਹਰ ਐਤਵਾਰ ਮੇਰੇ ਨਾਮ ਦਾ ਰੋਟ ਬਣਾ ਕੇ ਸੰਗਤਾਂ ਵਿੱਚ ਵੰਡਿਆ ਕਰੋ, ਨਾਲੇ ਗਊਆਂ ਨੂੰ ਵੀ ਰੋਟ ਛਕਾ ਦੇਣਾ, ਉਹ ਵੀ ਉਦਾਸੀ ਛੱਡ ਕੇ ਖਾਣਾ ਪੀਣਾ ਸ਼ੁਰੂ ਕਰ ਦੇਣਗੀਆਂ। ਠੀਕ ਹੈ ਜੋਗੀਆ, ਹੁਣ ਤੂੰ ਜਿਵੇਂ ਕਹੇਂਗਾ ਮੈਂ ਉਵੇਂ ਹੀ ਕਰਾਂਗੀ। ਹਾਂ ਇੱਕ ਗੱਲ ਹੋਰ, ਆ ਜੋ ਤੁਸੀਂ ਦੁਨੀਆਂ ਵਿੱਚ ਨਾਮ ਨਿਸ਼ਾਨ ਰਹਿਣ ਦੀ ਗੱਲ ਕੀਤੀ ਏ, ਤੁਹਾਡਾ ਨਾਮ ਹਮੇਸ਼ਾ ਰਹੇਗਾ। ਉਹ ਕਿਵੇਂ ਜੋਗੀਆ? ਮਾਤਾ ਜੀ ਸ਼ਿਵ ਭੋਲੇ ਦੇ ਵਰਦਾਨ ਮੁਤਾਬਕ ਜਿੰਨਾ ਚਿਰ ਸੂਰਜ ਚੰਨ ਸਿਤਾਰੇ ਰਹਿਣਗੇ ਓਨਾ ਚਿਰ ਮੇਰੇ ਦਰਬਾਰ ਤੇ ਆਉਣ ਵਾਲੀ ਸੰਗਤ ਆਪ ਜੀ ਦੇ ਪਿਆਰ ਸਦਕਾ ਮੇਰੇ ਤੋਂ ਪਹਿਲਾਂ ਆਪ ਜੀ ਨੂੰ ਯਾਦ ਕਰਿਆ ਕਰੇਗੀ। ਬਾਲਕਨਾਥ ਇਹ ਤੂੰ ਕੀ ਕਹਿ ਰਿਹਾ? ਮਾਤਾ ਜੀ ਇਸ ਜਗ੍ਹਾ ਤੇ ਸ਼ਾਤਲਾਈ ਵਿੱਚ ਤੁਹਾਡੇ ਨਾਮ ਦਾ ਮੰਦਰ ਬਣੇਗਾ। ਮੇਰੀ ਦਿਓਟ ਗੁਫਾ ਤੇ ਆਉਣ ਵਾਲਾ ਹਰ ਸ਼ਰਧਾਲੂ ਮੇਰੇ ਤੋਂ ਪਹਿਲਾਂ ਇੱਥੇ ਆ ਕੇ ਆਪ ਜੀ ਨੂੰ ਨਮਸਕਾਰ ਕਰਿਆ ਕਰੇਗਾ, ਰਹਿੰਦੀ ਦੁਨੀਆ ਤੱਕ ਆਪ ਜੀ ਦਾ ਨਾਮ ਰਹੇਗਾ। ਧੰਨ ਏ ਤੂੰ ਜੋਗੀਆ, ਧੰਨ ਏ ਤੂੰ। ਜੈ ਬਾਬਾ ਬਾਲਕਨਾਥ।
दुख वेले अरदास सुख वेले शुकराना करिए दुख वेले अरदास सुख वेले शुकराना करिए दुख वेले अरदास बाबा बालक नाथ जी सब दी बाबा बालक नाथ जी सब दी पूरी कर दे आस सुख वेले शुकराना करिए दुख वेले अरदास सुख वेले शुकराना करिए दुख वेले अरदास उठदे बैंदे तुरदे फिरदे सिद्ध जोगी नू त्याके दसानोहां दी कृत कमाई करिए मन चित लाके परे भंडारे रहण सदाओ परे भंडारे रहण सदाओ जिथे इस दा वास सुख वेले शुकराना करिए दुख वेले अरदास सुख वेले शुकराना करिए दुख वेले अरदास जिंदगी अणमुला गहना खुशियां नाल हंडाइए सिद्ध जोगी दे चरनी लग के जीवन सफल बनाइए सर्व कला संपूर्ण है सर्व कला संपूर्ण है कीनी इस दे पास सुख वेले शुकराना करिए दुख वेले अरदास